ਸਵਾਗਤ ਹੈ ਜੀ ਇੱਕ ਵਾਰੀ ਫਿਰ ਜਸ ਪੰਜਾਬੀ ਦੇ ਸ਼ੋਅ ਫਾਇਰ ਲਾਈਨ ਦੇ ਵਿੱਚ। ਔਰ ਸਭ ਤੋਂ ਪਹਿਲਾਂ ਬਲਤੇਜ ਪੰਨੂ ਦੀ ਸਤਿ ਸ਼੍ਰੀ ਅਕਾਲ ਪ੍ਰਵਾਨ ਹੋਵੇ। ਆਉਂਦੇ ਦਿਨਾਂ ਦੇ ਦੌਰਾਨ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਣ ਵਾਲਾ, ਦੋ ਦਿਨਾਂ ਸੈਸ਼ਨ ਕਹਿਣ ਨੂੰ, ਵੈਸੇ ਇਹ 24 ਤੋਂ ਸਟਾਰਟ ਹੋਊਗਾ, 24 ਨੂੰ ਸ਼ਰਧਾਂਜਲੀਆਂ ਹੋਣਗੀਆਂ, ਸੈਸ਼ਨ ਉੱਠ ਜੂਗਾ, 25 ਨੂੰ ਸਨਿੱਚਰਵਾਰ ਹੈ, 26 ਨੂੰ ਐਤਵਾਰ ਹੈ, ਦੋ ਛੁੱਟੀਆਂ ਨੇ, ਅਤੇ 27 ਅਤੇ 28 ਨੂੰ ਦੋ ਦਿਨ, ਇੱਕ ਦਿਨ ਸ਼ਾਇਦ ਸਰਕਾਰ ਆਪਣੇ ਬਿੱਲ ਬੁੱਤੀਆਂ ਜਿਹੜੇ ਉਹ ਪਾਸ ਕਰੂਗੀ, ਅਤੇ ਇੱਕ ਦਿਨ ਤਕਰੀਬਨ ਜਿਹੜਾ ਜੀ ਉਹ ਬਹਿਸ ਦੇ ਵਾਸਤੇ ਹੋਊਗਾ। ਔਰ ਇਹ ਬੜਾ ਅਹਿਮ ਜਿਹੜਾ ਜੀ ਉਹ ਰਹੂਗਾ ਪੰਜਾਬ ਦੇ ਵਾਸਤੇ, ਪੰਜਾਬ ਦੀਆਂ ਸਿਆਸੀ ਪਾਰਟੀਆਂ ਦੇ ਵਾਸਤੇ, ਪੰਜਾਬੀਆਂ ਦੇ ਵਾਸਤੇ, ਕਿਉਂਕਿ ਪਿਛਲੇ ਤਕਰੀਬਨ 3 ਸਾਲ ਤੋਂ ਜੋ ਕੁਛ ਪੰਜਾਬ ਦੇ 3 ਸਾਲ ਪਹਿਲਾਂ ਜੋ ਕੁਛ ਪੰਜਾਬ ਦੇ ਵਿੱਚ ਵਾਪਰਿਆ ਸੀਗਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਵੱਖ ਵੱਖ ਥਾਵਾਂ ਦੇ ਉੱਤੇ ਘਟਨਾਵਾਂ ਹੋਈਆਂ, ਹਿੰਦੂ ਧਰਮ ਦੇ ਨਾਲ ਸੰਬੰਧਿਤ ਜਿਹੜੇ ਗ੍ਰੰਥ ਨੇ ਉਹਨਾਂ ਦੀ ਬੇਅਦਬੀ ਹੋਈ, ਮੁਸਲਿਮ ਧਰਮ ਦੇ ਨਾਲ ਜਿਹੜੇ ਸੰਬੰਧਿਤ ਗ੍ਰੰਥ ਹੈ ਉਹਦੀ ਬੇਅਦਬੀ ਹੋਈ, ਬਾਈਬਲ ਕਲਾਂ ਦੇ ਵਿੱਚ ਗੋਲੀ ਚੱਲੀ, ਕੋਟਕਪੂਰੇ ਦੇ ਵਿੱਚ ਗੋਲੀ ਚੱਲੀ, ਔਰ ਉਸ ਤੋਂ ਬਾਅਦ ਇੱਕ ਜ਼ੋਰਾ ਸਿੰਘ ਕਮਿਸ਼ਨ ਜਿਹੜਾ ਸੀਗਾ ਜੀ ਉਹ ਬਣਿਆ। ਜ਼ੋਰਾ ਸਿੰਘ ਕਮਿਸ਼ਨ ਦੀ ਰਿਪੋਰਟ ਕਿੱਥੇ ਆਈ ਗਈ ਹੋਗੀ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਪਿਛਲੀ ਸਰਕਾਰ ਜਿਹੜੀ ਸੀ ਉਹਦੇ ਜਾਣ ਤੋਂ ਤਕਰੀਬਨ 6 ਮਹੀਨੇ ਪਹਿਲਾਂ ਇਹ ਸਬਮਿਟ ਹੋ ਗਈ ਸੀ ਰਿਪੋਰਟ, ਪਰ ਇਹਦੇ ਉੱਤੇ ਕੋਈ ਗੱਲਬਾਤ ਜਿਹੜੀ ਜੀ ਉਹ ਸਰਕਾਰ ਨੇ ਨਹੀਂ ਕੀਤੀ, ਨਾ ਉਹਨਾਂ ਦੀ ਕਰਨੀ ਬਣਦੀ ਸੀ। ਉਹਦਾ ਕਾਰਨ ਕਈ ਨੇ, ਉਹਦੇ ਉੱਤੇ ਹੀ ਅੱਜ ਅਸੀਂ ਜਿਹੜਾ ਜੀ ਗੱਲਬਾਤ ਸਾਰੀ ਕਰਾਂਗੇ। ਉਸ ਤੋਂ ਬਾਅਦ ਬਣਿਆ ਜਸਟਿਸ ਰਣਜੀਤ ਸਿੰਘ ਕਮਿਸ਼ਨ, ਔਰ ਇਸ ਕਮਿਸ਼ਨ ਨੇ ਕੁਝ ਗੱਲਾਂ ਬੜੀਆਂ ਪੋਜ਼ਿਟਿਵ ਜਿਹੜੀਆਂ ਜੀ ਉਹ ਰਹੀਆਂ। ਅਕਸਰ ਇਹ ਕਿਹਾ ਜਾਂਦਾ ਕਿ ਕਮਿਸ਼ਨ ਬਣ ਗਿਆ ਅਤੇ ਠੰਡੇ ਬਸਤੇ 'ਚ ਪਾਤਾ, ਉਹਨਾਂ ਨੇ ਆਪਣੇ ਜਿਹੜਾ ਉਹਨਾਂ ਨੂੰ ਟਾਈਮ ਪੀਰੀਅਡ ਮਿਲਿਆ ਸੀ ਉਹਦੇ ਦੌਰਾਨ ਇਹ ਸਾਰੀ ਜਾਂਚ ਮੁਕੰਮਲ ਕੀਤੀ। 4 ਜਿਹੜੀਆਂ ਵੱਖ ਵੱਖ ਭਾਗਾਂ ਦੇ ਵਿੱਚ ਇਹ ਰਿਪੋਰਟ ਹੈ, ਪਹਿਲੀ ਰਿਪੋਰਟ ਆਈ, ਲੀਕ ਹੋ ਗਈ, ਉਹਦੇ ਉੱਤੇ ਵੀ ਕੁਝ ਗੱਲਬਾਤ ਜਿਹੜੀ ਹੈ ਜੀ ਉਹ ਕਰਦੇ ਹਾਂ। ਕੀ ਆ ਇਹ, ਕੀ ਪ੍ਰਭਾਵ ਸਿਆਸਤ ਦੇ ਉੱਤੇ ਜਿਹੜਾ ਜੀ ਉਹ ਪਾਊਗੀ, ਕਿਹੜੀ ਪਾਰਟੀ ਦੇ ਉੱਤੇ ਕੀ ਕੁਛ ਹੋਊਗਾ, ਔਰ ਇਹਦੇ ਵਾਸਤੇ ਜਿਹੜੇ ਬੈਸਟ ਆਂਸਰ ਜਿਹੜਾ ਉਹ ਦੇ ਸਕਦੇ ਨੇ, ਅਸੀਂ ਉਹਨਾਂ ਨੂੰ ਅੱਜ ਦੇ ਇਸ ਫਾਇਰ ਲਾਈਨ ਦੇ ਵਿੱਚ ਸੱਦਿਆ ਹੈ। ਜਰਨਲਿਜ਼ਮ ਦੇ ਵਿੱਚ ਇੱਕ ਬਹੁਤ ਜਿਹੜਾ ਜੀ ਵਧੀਆ ਨਾਮ, ਮੈਂ ਇਹ ਤਾਂ ਨਹੀਂ ਕਹਿੰਦਾ ਵੱਡਾ ਜਿਹੜਾ ਨਾਮ ਜੀ, ਵੱਡੇ ਜਿਹੜੇ ਜਰਨਲਿਸਟ ਹੋ ਜਾਂਦੇ ਉਹ ਗਰਾਊਂਡ ਤੋਂ ਤਾਂ ਤਕਰੀਬਨ ਪਾਸੇ ਜਿਹੜਾ ਜੀ ਉਹ ਹਟ ਜਾਂਦੇ, ਜਿਹੜੇ ਗਰਾਊਂਡ ਦੇ ਉੱਤੇ ਰਹਿ ਕੇ ਲੜੇ ਨੇ ਲੋਕ, ਅੱਜ ਨਹੀਂ ਮੈਂ ਜਿਹਨਾਂ ਨੂੰ ਤਕਰੀਬਨ ਤੁਸੀਂ ਇਹ ਕਹਿ ਲਓ 2 ਦਹਾਕਿਆਂ ਤੋਂ ਉਹਨਾਂ ਨੂੰ ਜਿਹੜਾ ਜੀ ਉਹ ਜਾਣਦਾ ਜੀ, ਔਰ ਉਹ ਲਗਾਤਾਰ ਲਿਖਦੇ ਰਹੇ ਨੇ, ਡਟ ਕੇ ਲਿਖਦੇ ਰਹੇ ਨੇ ਵੱਖ ਵੱਖ ਅੰਗਰੇਜ਼ੀ ਅਖਬਾਰਾਂ ਦੇ ਵਿੱਚ, ਉਹ ਸੀਨੀਅਰ ਜਰਨਲਿਸਟ ਦੇ ਤੌਰ ਦੇ ਉੱਤੇ ਰਹੇ ਨੇ। ਅੱਜ ਕੱਲ੍ਹ ਥੋੜ੍ਹਾ ਜਿਹਾ ਬੇਸ਼ੱਕ ਤੁਸੀਂ ਇਹ ਕਹਿ ਲਓ ਕਿ ਚੁੱਪ ਨੇ ਜਾਂ ਬਹੁਤ ਵੱਡੀ ਜਗ੍ਹਾ ਦੇ ਉੱਤੇ ਨਹੀਂ, ਪਰ ਜਰਨਲਿਸਟ ਦੇ ਬਾਰੇ 'ਚ ਇਹ ਕਿਹਾ ਜਾਂਦਾ ਕਿ ਉਹ ਕਦੀ ਵੀ ਰਿਟਾਇਰਡ ਨਹੀਂ ਹੁੰਦਾ, ਕਦੀ ਵੀ, ਕਿਉਂਕਿ ਜਿਹੜੇ ਉਹਦੇ ਅੰਦਰ ਜੋ ਕੁਛ ਜਿਹੜਾ ਰਿੱਝਦਾ ਉਹਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਕੱਢਦਾ ਜੀ। ਬਾਤ ਬਹੁਤ ਰਿਸਪੈਕਟਡ ਇੱਕ ਨਾਮ, ਔਰ ਮੈਨੂੰ ਜਦੋਂ ਵੀ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲੇ ਤਾਂ ਇੱਕ ਅੰਦਰੂਨੀ ਤੌਰ ਦੇ ਉੱਤੇ ਜਿਹੜੀ ਹੈ ਜੀ ਉਹ ਖੁਸ਼ੀ ਮਹਿਸੂਸ ਹੁੰਦੀ ਹੈ, ਔਰ ਉਹਨਾਂ ਤੋਂ ਸਿੱਖਣ ਨੂੰ ਵੀ ਜਿਹੜਾ ਜੀ ਉਹ ਮਿਲਦਾ ਹੈ। ਸਰਬਜੀਤ ਪੰਧੇਰ ਜੀ ਸਾਡੇ ਪ੍ਰੋਗਰਾਮ ਦੇ ਵਿੱਚ ਨੇ ਜੀ, ਆਇਆਂ ਨੂੰ ਜੀ। ਪੰਨੂ ਸਾਹਿਬ ਬਹੁਤ ਕੁਛ ਕਹਿਤਾ ਜੀ, ਇੰਨੇ ਦਾ ਫਿਰ ਸ਼ਾਇਦ ਲਾਇਕ ਨਹੀਂ ਹੈਗਾ। ਨਹੀਂ ਪੰਨੂ ਸਾਹਿਬ, ਇਸ ਤਰ੍ਹਾਂ ਹੈ ਕਿ ਇਹ ਖੇਤਰ ਇਹੋ ਜਿਹਾ ਹੋ ਗਿਆ, ਆਪਾਂ ਇੱਥੋਂ ਹੀ ਜਿਹੜਾ ਜੀ ਉਹ ਸਟਾਰਟ ਕਰਦੇ ਹਾਂ। ਅੱਜ ਨਵੇਂ ਨਵੇਂ ਨਾਮ ਆ ਗਏ, ਗੋਦੀ ਮੀਡੀਆ ਅਤੇ ਦੂਜੇ ਤੀਜੇ ਜੋ ਕੁਛ ਜਿਹੜਾ ਜੀ ਉਹ ਚੱਲਦਾ, ਪਰ ਫਿਰ ਵੀ ਕੋਈ ਹਰਿਆ ਬੂਟ ਰਹੇ ਉਰੀ ਵਾਲੀ ਗੱਲ ਹੈ ਜੀ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਅੱਜ ਵੀ ਰਵੀਸ਼ ਕੁਮਾਰ ਹੋਰਾਂ ਵਰਗੇ ਜਿਹੜੇ ਪੱਤਰਕਾਰ ਨੇ ਉਹ ਡਟ ਕੇ ਬੋਲ ਰਹੇ ਨੇ। ਪੁਣੇ ਪ੍ਰਥਮ ਵਾਜਪੇਈ ਹੋਰਾਂ ਦਾ ਨਾਮ ਹੈ, ਤੁਹਾਡਾ ਨਾਮ ਹੈ ਪੰਜਾਬ ਦੇ ਵਿੱਚ, ਆਪਾਂ ਜੇ ਇਸ ਖਿੱਤੇ ਦੇ ਵਿੱਚ ਜਿਹੜੀ ਜੀ ਉਹ ਗੱਲ ਕਰੀਏ, ਜਿਹੜੇ ਲੋਕ ਕਦੀ ਝੁਕੇ ਨਹੀਂ, ਜਿਹੜੇ ਕੁਛ ਡਰੇ ਨਹੀਂ, ਕਿਸ ਤਰ੍ਹਾਂ ਦਾ ਦੌਰ ਤੁਸੀਂ ਪੱਤਰਕਾਰੀ ਦਾ ਇਹ ਸਮਝਦੇ ਹੋ ਮੌਜੂਦਾ ਜਿਹੜਾ ਜੀ ਇਸ ਵੇਲੇ? ਪੱਤਰਕਾਰੀ ਵਾਸਤੇ ਤਾਂ ਬਹੁਤ ਜਿਹੜਾ ਹੈਗਾ ਟੈਸਟਿੰਗ ਟਾਈਮ ਹੈ, ਕਿਉਂਕਿ ਪੰਨੂ ਸਾਹਿਬ ਜੇ ਤੁਸੀਂ ਦੇਖੋ ਜੀ, ਜਿਹੜਾ ਟੋਟਲ ਕੰਟਰੋਲ ਹੈ ਬਿਗ ਮਨੀ ਦਾ ਜਾਂ ਜਿਹੜਾ ਹੈਗਾ ਸਰਮਾਏਦਾਰੀ ਦਾ ਟੋਟਲ ਕੰਟਰੋਲ ਜਿਹੜਾ ਹੈ ਪੱਤਰਕਾਰੀ ਦੇ ਉੱਤੇ ਹੋ ਗਿਆ, ਔਰ ਉਹ ਸਰਮਾਏਦਾਰੀ ਜਿਹੜਾ ਬਿਗ ਮਨੀ ਹੈ ਉਹਨਾਂ ਦਾ ਇਹ ਹੈ ਜੀ ਕਿਸੇ ਤਰੀਕੇ ਅਸੀਂ ਪ੍ਰੋਫਿਟ ਕਮਾਉਣਾ, ਅਤੇ ਲੋਕਾਂ ਦੀ ਜਿਹੜੀ ਹੁਣ ਜਿਹੜੀ ਜਿਸ ਤਰ੍ਹਾਂ ਸਾਡੇ ਕੋਲ ਟੈਕਨੋਲੋਜੀ ਆਈ ਹੈ, ਲੋਕਾਂ ਦੀ ਜਿਹੜੀ ਭੁੱਖ ਹੈ ਕਿ ਸਾਨੂੰ ਹੋਰ ਇਨਫੋਰਮੇਸ਼ਨ ਮਿਲੇ, ਹੁਣ ਉਹਨਾਂ ਨੂੰ ਉਹਦੇ ਵਿੱਚ ਵੀ ਇੱਕ ਦੇਖਦਾ ਵੀ ਇਹ 'ਚੋਂ ਵੀ ਪ੍ਰੋਫਿਟ ਬਹੁਤ ਕਮਾਇਆ ਜਾ ਸਕਦਾ। ਸੋ ਇਸ ਲਈ ਜਿਹੜੇ ਲੋਕ ਉਹਦੇ ਵਿੱਚ ਫਿੱਟ ਨਹੀਂ ਹੁੰਦੇ ਉਹਨਾਂ ਦੀਆਂ ਸਕੀਮ ਦੇ ਵਿੱਚ, ਉਹਨਾਂ ਨੂੰ ਕੱਢ ਕੱਢ ਕੇ ਬਾਹਰ ਸੁੱਟਿਆ ਜਾ ਰਿਹਾ। ਬੜੀ ਮੈਂ ਦੇਖ ਰਿਹਾ ਜੀ ਅਦਾਰੇ ਦਰ ਅਦਾਰੇ ਉਹਨਾਂ ਦੇ ਵਿੱਚੋਂ ਜਰਨਲਿਸਟਾਂ ਨੂੰ ਜਿਹਨੂੰ ਪਰਜ ਕੀਤਾ ਜਾ ਰਿਹਾ, ਬਈ ਖਤਮ ਕੀਤਾ ਜਾ ਰਿਹਾ। ਬਈ ਹੁਣ ਜਿਸ ਤਰ੍ਹਾਂ ਨੋਰਮਲ ਇੱਕ ਕਾਰਪੋਰੇਟ ਘਰਾਣਾ ਕੰਮ ਕਰਦਾ, ਬਈ ਉਹਦੇ 'ਚ ਇੱਕ ਕੰਪੋਨੈਂਟ ਚਾਹੀਦੇ ਨੇ, ਜਰਨਲਿਸਟ ਨਹੀਂ ਚਾਹੀਦੇ, ਵੀ ਜਿਵੇਂ ਕਹਾਂਗੇ ਉਵੇਂ ਕਰ ਦਿਓ, ਬਈ ਉਹਦੇ 'ਚ ਕਿੰਤੂ ਪਰੰਤੂ ਨਹੀਂ।
मैंने थोड़ी एक गल बड़ी वधिया लगी कि तुसी ये नहीं कहा कि माड़ा टाइम है, तुसी कहा एक टेस्टिंग टाइम है। सो ये समझा जाऊगा कि रेडी हुई चीज जड़ी है जी वो सामने आऊगी कि बिल्कुल खड़ता। देखो जी जे असी आपा जर्नलिज्म दा इतिहास देखिए, जर्नलिज्म वास्ते बहुत जड़े हैगे टेस्टिंग टाइम्स आए ने। असी एमरजेंसी भी देखी है पंजाब दे, स्पेशली जे असी देखिए कि फ्रीडम स्ट्रगल तो लैके उहदे विच पंजाब दी जिहड़ी पत्रकारी आ उहदे ते भी हमला होया, फिर जो पार्टीशन हुई उहदे च हमला होया, फिर उस तो बाद एमरजेंसी हुई उदों फिर हमला होया, एमरजेंसी तो बाद पंजाब दे विच जिहड़ा सी दौर चलिया जिहड़ा अतवाद दा दौर चलिया उहदे विच फिर दोनों पासिओं हमला होया। बट जिहड़ा हैगा कुछ जिहड़े सीगे विच कंज्यूम हो गए, कुछ बच गए, कुछ छड्ड गए। सो उह प्रोसैस जिहड़ा है उह चलदा जा रिहा, इह नवां क्योंकि जे इहनूं असीं टोटल देखिए ध्यान दे नाल दुनिया दे विच वी जिहड़ा ग्लोबलाइजेशन दा टोटल एक फिनोमिनन चलिया उहदे विचों असीं इक आइलैंड दी तौर ते तां बच के रह नहीं सकदे। उस ग्लोबलाइजेशन ने तां सरकारां दी सॉवरनिटी तबाह करती ते असीं की जिहड़ा हैगा मीडिया की किहड़ी जिहड़ी हैगी खेत दी मूली है उहने पट्टणियों पट्टणियां। और इहदे विच जिहड़ा हैगा ट्रांजिशन दे विच टैक्नोलॉजी है जिहड़ी हुण टैक्नोलॉजी आ रही है उह ग्लोबलाइजेशन नूं डिफीट कर रही है। होर तरह भी जिहड़ी बिग कैपिटल है, कैपिटल दी जिहड़ी ग्लोबलाइज्ड उहदी रीच सीगी उहनूं ओवरकम टैक्नोलॉजी कर रही है, नॉलेज कर रही है। उस दे विच मीडिया किस तरह अपने आप नूं एडजस्ट करेगा या जिहड़े मीडिया प्रोफेशनल्स ने उह किस तरह अपने आप नूं आइडेंटिफाई करनगे नवें रोल दे विच, इह बहुत वड्डा इक देखण वाली आई थिंक विल बी अ वेरी इंटरेस्टिंग दौर साडे वास्ते, दिलचस्प दौर होगा। नरेंद्र साहब अक्सर अजे भी कुछ इस तरह के पत्रकार हैगे, तुसीं तां जिहड़ी टैक्नोलॉजी दे नाल बहुत वाह वास्ता हो डायरैक्टली क्योंकि फोटोग्राफी दे नाल तुसीं जुड़े हुए हो। उहदे विच फोटोग्राफी दे विच भी इह कहा जांदा है कि कोई चीज़ तुसीं लई ते भज के घर जाना पैंदा क्योंकि घर जाण तों पहलां कोई होर नवीं चीज़ उहदे विच इनवेंट हो जाणी है, कोई नवीं जिहड़ी चीज़ आ जाणी है। तुसीं तां उहदे नाल कंटीन्यूअस जिहड़े जुड़े रहे, मतलब कि जिहड़ी पत्रकारी आ उह हुण डेली पढ़न दी जां नॉलेज वध तों वध लैण दी रहि गई। जे तुसीं समें दे हाणी ना बणे ते फिर पछड़ जाओगे। बिल्कुल जी बिल्कुल। अज वैसे इतफाक नाल अज वर्ल्ड फोटोग्राफी डे भी है, मनाया जा रहा सारे पासे। तो एक मैं पोस्ट देखी सी बड़ी सोहनी पंजाब दे वास्ते बड़ा रेलेवेंट है, वह कहिंदे जी अपने जवाकों नूं फोटोग्राफी वाले पासे पाओ, उहदे कोल कदे इन्ने पैसे नहीं होणगे कि वह ड्रग खरीद सके क्योंकि टैक्नोलॉजी जिहड़ी तुसीं गल कीती टैक्नोलॉजी इन्नी एडवांस हुंदी है वो नाल दी हुण। पर पन्नू साहब इह टैक्नोलॉजी नाल फायदा यह है भी तुसीं फोटो खिंची हुण अपने मोबाइल फोन ते फोटो तुहानूं कोई चीज़ चंगी लगी या तुसीं किसी चीज़ दे नाल तुहानूं लग्या भी इंट्रस्टिंग आ इहनूं बाकी लोकां दे नाल सानूं शेयर करना इमीडिएटली कर सकदे, बहुत सौखा हो गया। हाँ जी, मैं जदों दी हिंदू न्यूज़पेपर तों पहलां मैं 6 साल हिंदुस्तान दी जिहड़ी लीडिंग न्यूज़ एजेंसी है PTI दे नाल काम कीता, उहदी साडी ट्रेनिंग हुंदी सी कि थोड़े कोले भी न्यूज़पेपर दा जिहड़ा जर्नलिस्ट है उहदे कोल तां टाइम हैगा। ईवन उस वेले जिहड़ा TV जर्नलिज्म सीगी उह भी इक टाइम बाउंड सी, उहनां कोल तां टाइम है, डेडलाइन उहनां ने उदों काम करनी है। थोड़े कोल एवरी आवर इज़ योर डेडलाइन कि जदों यू विल हैव टू फाइल द मोमेंट यू भी तुहानूं जदों खबर मिलदी है उस दे विच आई थिंक हुण सारे दे सारे ओ PTI दे जिहड़ा मेरा एजेंसी वाला सी मैं देखदा मैं सारे उही बण गए। रादर हुण तां जिहड़ा जिहड़ा जर्नलिस्ट आ उहनूं कंपीट करना पैंदा सोशल मीडिया विच क्योंकि सिटीजन जर्नलिस्ट बणिया बैठा, क्योंकि उहनूं खबर पता लगदी है, वीडियो खिंची नाल उहने जी नाल दी नाल उहने हां ते और जिहड़ी हैगी तोड़न मरोड़न दी जिहड़ी स्पेस है वह घटती हो तुरी जा रही है भी तुसीं खबर नूं किस तरह बई उहनूं मैनुपुलेट करन दी क्योंकि सिटीजन नूं तां ऑलरेडी पता ਹੁਣ ਸਿਟੀਜ਼ਨ ਤੁਹਾਡੇ ਕੋਲੋਂ ਕੀ ਭਾਲਦਾ ਉਹ ਕਹਿੰਦਾ ਜੀ ਹੁਣ ਇਹ ਤਾਂ ਮੈਨੂੰ ਪਤਾ ਵੀ ਆਹ ਇੰਸੀਡੈਂਟ ਹੋਇਆ ਅਗਲੀ ਦੱਸ ਇਹਦੇ ਤੋਂ ਅੱਗੇ ਦੀ ਦੱਸ ਜਾਂ ਇਹਦੀ ਪਿਛਲੀ ਕਹਾਣੀ ਜਿਹੜੀ ਹਾਂ ਵੀ ਇਹ ਕਿਉਂ ਬਹੁਤ ਵਧੀਆ ਪੁਆਇੰਟ ਜਿਹੜਾ ਦੀ ਉਹ ਤੁਸੀਂ ਆਪਣੇ ਸਾਹ ਦੱਸਿਆ ਕਿ ਜਿਹੜਾ ਇੱਕ ਜਰਨਲਿਸਟ ਆ ਜਿਹੜਾ ਇੱਕ ਪੱਤਰਕਾਰ ਆ ਉਹਦੀ ਰਿਸਪੋਂਸਿਬਿਲਿਟੀ ਇੰਨੀ ਜ਼ਿਆਦਾ ਵੱਧ ਗਈ ਕਿ ਜਿਹੜੀਆਂ ਲੋਕਾਂ ਦੀਆਂ ਐਕਸਪੈਕਟੇਸ਼ਨਸ ਨੇ ਉਹ ਬਹੁਤ ਹਾਈ ਹੋ ਗਈਆਂ ਕਿ ਆਹ ਤਾਂ ਮੈਨੂੰ ਪਤਾ ਹੈ। ਪੰਦੇਵ ਸਾਹਿਬ ਨੇ ਬਹੁਤ ਵਧੀਆ ਪੁਆਇੰਟ ਜਿਹੜਾ ਉਠਾਇਆ, ਆਹ ਮੈਨੂੰ ਪਤਾ ਹੈ ਜੇ ਤੈਨੂੰ ਇਹ ਤੋਂ ਅਗਲਾ ਪਤਾ ਹੈ ਤਾਂ ਦੱਸ, ਨਹੀਂ ਤਾਂ ਇਹਦੇ ਉੱਤੇ ਕੋਈ ਬਹੁਤੀ ਪੰਜਾਬੀ 'ਚ ਭਕਾਈ ਮਾਰਨ ਦੀ ਜਿਹੜੀ ਉਹ ਜ਼ਰੂਰਤ ਨਹੀਂ ਹੈ। ਇੱਕ ਛੋਟੀ ਜਿਹੀ ਬ੍ਰੇਕ ਲਵਾਂਗੇ, ਪੰਦੇਵ ਸਾਹਿਬ ਤੋਂ ਵੱਧ ਲਾਹਾ ਜਿਹੜਾ ਜੀ ਉਹ ਲੈਣਾ ਚਾਹੁੰਦਾ ਅੱਜ ਦੇ ਸੰਦਰਭ ਦੇ ਵਿੱਚ, ਇਸ ਕਰਕੇ ਇੱਥੋਂ ਜਿਹੜੀ ਹੈ ਜੀ ਉਹ ਸਟਾਰਟਿੰਗ ਕੀਤੀ ਹੈ ਕਿ ਕੀ ਜਿਹੜਾ ਜੀ ਪੱਤਰਕਾਰ ਉਹ ਕੀ ਦੱਸ ਰਿਹਾ ਅਤੇ ਹੋਰ ਜਿਹੜਾ ਜੀ ਉਹ ਕੀ ਰਿਹਾ ਉਹਦੇ ਉੱਤੇ ਅਸੀਂ ਜਿਹੜੀ ਜੀ ਵਾਪਸ ਆ ਰਹੇ ਹਾਂ, ਜਿਹੜੀਆਂ ਇਹ ਘਟਨਾਵਾਂ ਵਾਪਰੀਆਂ ਔਰ ਖਾਸ ਤੌਰ ਦੇ ਉੱਤੇ ਕਮਿਸ਼ਨ ਦੀ ਰਿਪੋਰਟ ਉਹਦੇ ਉੱਤੇ ਹੀ ਜ਼ਿਆਦਾ ਜਿਹੜੀ ਜੀ ਉਹ ਗੱਲਬਾਤ ਹੋਊਗੀ ਇਸ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਸਵਾਗਤ ਹੈ ਜੀ ਇੱਕ ਵਾਰੀ ਫਿਰ ਤੁਹਾਡਾ ਬ੍ਰੇਕ ਤੋਂ ਬਾਅਦ ਫਾਇਰ ਲਾਈਨ ਦੇ ਵਿੱਚ, ਔਰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਉਚਿੱਤ ਤੌਰ ਦੇ ਉੱਤੇ ਸਾਡੇ ਸਾਥੀ ਭਾਈਚਾਰੇ ਦੇ ਵਿੱਚੋਂ ਸਰਬਜੀਤ ਪੰਧੇਰ ਜੀ ਹਾਜ਼ਰ ਨੇ ਔਰ ਉਹਨਾਂ ਦਾ ਇੱਕ ਨਜ਼ਰੀਆ ਜਿਹੜਾ ਹੈ ਜੀ ਪੰਜਾਬ ਨੂੰ
ਔਰ ਪੰਜਾਬ ਦੇ ਸੰਬੰਧੀ ਜਿਹੜੇ ਇਸ਼ੂਜ਼ ਨੇ ਉਹਨਾਂ ਨੂੰ ਵੇਖਣ ਦਾ ਬਿਲਕੁਲ ਇੱਕ ਜਿਹੜਾ ਜੀ ਉਹ ਡਿਫਰੈਂਟ ਹੈ ਜੀ। ਉਹਨਾਂ ਦਾ ਓਪੀਨੀਅਨ ਇਹਦੇ ਬਾਰੇ ਜਿਹੜਾ ਜੀ ਉਹ ਕੀ ਹੈ, ਕਿਉਂਕਿ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਜੋ ਹੋਣਾ, ਭੰਦੇਰ ਸਾਹਿਬ ਨੇ ਇੱਕ ਗੱਲ ਬੜੀ ਪਿਆਰੀ ਜਿਹੜੀ ਜੀ ਕਹੀ ਸੀ, ਮੈਨੂੰ ਹਮੇਸ਼ਾ ਉਹ ਯਾਦ ਰਹੂਗੀ ਜੀ ਗਾਂਹ ਗੱਲਬਾਤ ਕਰਦਿਆਂ, ਕਿ ਹਰ ਬੰਦਾ ਇਹ ਕਹਿੰਦਾ ਕਿ ਮੈਨੂੰ ਇੱਥੋਂ ਤੱਕ ਪਤਾ ਹੈ ਹੁਣ ਸੋਸ਼ਲ ਮੀਡੀਆ ਦੇ ਰਾਹੀਂ ਹੁਣ ਜਿਹੜਾ ਅੱਗੇ ਕੀ ਹੋਣਾ ਵਿਧਾਨ ਸਭਾ 'ਚ ਕੀ ਹੋਣਾ, ਬਹੁਤ ਸਾਰੇ ਲੋਕਾਂ ਨੂੰ ਪਤਾ ਹੈ ਉੱਥੇ ਤੂੰ ਤੂੰ ਮੈਂ ਜਿਹੜੀ ਹੋਣੀ ਹੈ। ਬੁਖਾਰ ਚੜ੍ਹ ਗਿਆ ਇੱਕ ਬਹੁਤ ਵੱਡੇ ਬੰਦੇ ਨੂੰ, ਔਰ ਇਹ ਕਿਹਾ ਗਿਆ ਕਿ ਉਹ ਵਿਧਾਨ ਸਭਾ ਦੇ ਵਿੱਚ ਸੈਸ਼ਨ 'ਚ ਨਹੀਂ ਆ ਸਕਣਗੇ, ਚਾਰ ਡਾਕਟਰ ਉਹਦੇ ਆਲੇ ਦੁਆਲੇ ਜਿਹੜੇ ਜੀ ਉਹ ਲੱਗ ਗਏ ਆ। ਕਿਉਂ ਬੁਖਾਰ ਚੜ੍ਹਿਆ ਇਹ ਸਭ ਨੂੰ ਜਿਹੜਾ ਜੀ ਉਹ ਪਤਾ ਹੈ। ਪ੍ਰਦੇਸ਼ ਸਾਹਿਬ ਜਿਹੜਾ ਇਹ ਇੱਕ ਤਾਂ ਗੱਲ ਜਿਹੜੀ ਤੁਸੀਂ ਇਹ ਕਿਵੇਂ ਲੈਂਦੇ ਹੋ, ਮੈਨੂੰ ਇੱਕ ਗੱਲ ਬੜੀ ਇਹਦੇ 'ਚ ਪੋਜ਼ਿਟਿਵ ਜਿਹੜੀ ਆ ਉਹ ਲੱਗਦੀ ਹੈ, ਰਿਪੋਰਟ ਵਾਲੀ ਗੱਲ ਆਪਾਂ ਬਾਅਦ 'ਚ ਕਰਦੇ ਹਾਂ। ਅਕਸਰ ਇਹ ਕਿਹਾ ਜਾਂਦਾ CBI ਨੂੰ ਜਾਂਚ ਦੇ ਦਿਓ, ਪੈ ਗਈ ਠੰਡੇ ਬਸਤੇ 'ਚ, ਕਮਿਸ਼ਨ ਬਣਾ ਦਿਓ, ਪੈ ਗਿਆ ਠੰਡੇ ਬਸਤੇ 'ਚ। ਇਸ ਕਮਿਸ਼ਨ ਨੇ ਆਪਣਾ ਜਿਹੜਾ ਉਹਨੂੰ ਟਾਈਮ ਪੀਰੀਅਡ ਦਿੱਤਾ ਸੀ, ਉਹਦੇ ਤੋਂ ਪਹਿਲਾਂ 30 ਨੂੰ ਤਕਰੀਬਨ ਉਹਦਾ ਜਿਹੜਾ ਟਾਈਮ ਪੀਰੀਅਡ ਖਤਮ ਹੋਣਾ, ਉਹ ਤੋਂ ਪਹਿਲਾਂ ਉਹਨਾਂ ਨੇ ਰਿਪੋਰਟ ਜਿਹੜੀ ਹੈ ਜੀ ਉਹ ਸਬਮਿਟ ਕਰਤੀ ਹੈ। ਤੁਹਾਡੇ ਤੁਸੀਂ ਤਾਂ ਬਹੁਤ ਸਾਰੇ ਜਿਹੜੇ ਕਮਿਸ਼ਨ ਜਿਹੜੇ ਜੀ ਉਹ ਦੇਖੇ, ਤੁਹਾਨੂੰ ਇਹ ਲੱਗਦਾ ਕਿ ਇਹਦੇ ਵਿੱਚੋਂ ਕੁਛ ਨਾ ਕੁਛ ਨਿਕਲ ਸਕਦਾ ਇਸ ਕਮਿਸ਼ਨ ਦੀ ਰਿਪੋਰਟ 'ਚੋਂ, ਜਾਂ ਉਹੀ ਰੁੜ ਜੂਗਾ ਸਾਰਾ? ਨਹੀਂ ਦੇਖੋ ਜੀ, ਪਹਿਲਾਂ ਕੰਟਰੋਵਰਸੀ ਬਣਦੀ ਹੈ ਜਿਹੜੀ ਤੁਸੀਂ ਪਹਿਲਾਂ ਵਿਧਾਨ ਸਭਾ ਦੀ ਗੱਲ ਕੀਤੀ ਹੈ। ਮੈਂ ਕਮਿਸ਼ਨ ਦੀ ਰਿਪੋਰਟ ਲੀਕ ਕਿਉਂ ਹੁੰਦੀ ਹੈ, ਇਹ ਹਮੇਸ਼ਾ ਦੇਖਿਆ ਜੀ, ਤੁਸੀਂ ਚੱਕ ਕੇ ਦੇਖ ਲਓ ਪਿਛਲੇ 10 ਸਾਲਾਂ ਦੀ ਇਹ ਇੱਕ ਬੜਾ ਅਜੀਬ ਜਿਹਾ ਟਰੈਂਡ ਹੈ, ਚਾਹੇ ਵਿਧਾਨ ਸਭਾ ਹੋਵੇ ਅਤੇ ਚਾਹੇ ਪਾਰਲੀਮੈਂਟ ਹੋਵੇ। ਉਦੋਂ ਪਹਿਲਾਂ ਇੱਕ ਹਫ਼ਤਾ 10 ਦਿਨ ਪਹਿਲਾਂ ਇੱਕ ਅੱਧਾ ਇੰਸੀਡੈਂਟ ਹੁੰਦਾ ਜਿਹਦੇ ਨਾਲ ਸੈਸ਼ਨ ਉੱਡ ਜਾਂਦਾ। ਹੁਣ ਜਿਹੜਾ ਇਹ ਲੋੜ ਇਹ ਹੈ ਕਿ ਚਾਹੇ ਜਿਸ ਜਿਵੇਂ ਅਕਾਲੀ ਦਲ ਹੈ, ਪਹਿਲਾਂ ਹੀ ਉਹਨਾਂ ਨੇ ਆਪਣੇ ਆਪ ਨੂੰ ਇਸ ਤੋਂ ਅਲੱਗ ਕਰ ਲਿਆ ਵੀ ਅਸੀਂ ਤਾਂ ਜੀ ਇਸ ਕਮਿਸ਼ਨ ਦੇ ਸਾਹਮਣੇ ਪੇਸ਼ ਹੀ ਨਹੀਂ ਹੋਣਾ। ਹੁਣ ਚਾਹੇ ਜੀ ਵੀ ਰਿਪੋਰਟ ਇਹ ਵਿਧਾਨ ਸਭਾ ਦੇ ਵਿੱਚ ਡਿਸਕਸ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਗੱਲ ਕਰਦੇ ਹਾਂ ਜਮਹੂਰੀਅਤ ਦੀ, ਗੱਲ ਕਰਦੇ ਹਾਂ ਕਿ ਪੀਪਲਜ਼ ਓਪੀਨੀਅਨ ਕੀ ਹੈ। ਸਾਡੇ ਅਸੀਂ ਚੁਣ ਕੇ ਭੇਜੇ ਹੋਏ ਨੇ, ਹੁਣ ਉਹਨਾਂ ਦਾ ਇਹ ਫਰਜ਼ ਬਣਦਾ ਕਿ ਇਹ ਇੱਕ ਰਿਪੋਰਟ ਤੁਸੀਂ ਲਿਆਉਂਦੀ ਹੈ, ਇਹਨੂੰ ਪ੍ਰੋਪਰਲੀ ਡਿਸਕਸ ਕੀਤਾ ਜਾਵੇ। ਮੈਂ ਤਾਂ ਕਹਿੰਦਾ ਇੱਕ ਸੈਸ਼ਨ ਪੂਰੇ ਦਾ ਪੂਰਾ ਲੈਟ ਇਟ ਬੀ ਔਨ ਦਿਸ, ਵੀ ਤੁਸੀਂ ਇਹ ਰਿਪੋਰਟ ਉਹਦਾ ਇੱਕ ਇੱਕ ਅੱਖਰ ਫਰੋਲ ਕੇ ਉਹਨੂੰ ਐਨਾਲਾਈਜ਼ ਕੀਤਾ ਜਾਵੇ, ਲੋਕਾਂ ਦੇ ਸਾਹਮਣੇ ਲਾਈਵ ਟੈਲੀਕਾਸਟ ਹੋਵੇ ਔਰ ਵਿੱਚ ਤੂੰ ਤੂੰ ਮੈਂ ਨਾ ਹੋਵੇ, ਲੋਕਾਂ ਨੂੰ ਓਪੀਨੀਅਨ ਬਣਾਉਣੀ ਚਾਹੀਦੀ ਹੈ। ਬਾਕੀ ਬਿਲਕੁਲ ਤੁਸੀਂ ਇਹ ਗੱਲ ਕਰਦੇ ਹੋ, ਤੁਹਾਨੂੰ ਉਹ ਯਾਦ ਹੋਣਾ ਜੀ, ਆ ਜਿਹੜਾ ਪਾਣੀ ਦੀ ਵੰਡ ਜਿਹੜੀ ਹੈਗੀ ਆ, ਦਰਿਆਈ ਪਾਣੀ ਦੀ ਵੰਡ ਆ, ਉਹਦਾ ਇਰਾਡੀ ਟ੍ਰਿਬਿਊਨਲ ਬਣਿਆ, ਉਹਦੀ ਹਾਲੇ ਤੱਕ ਨਹੀਂ ਰਿਪੋਰਟ ਆਈ। ਉਹ ਰਾਜੀਵ ਲੌਂਗੋਵਾਲ ਸਮਝੌਤੇ ਵੇਲੇ ਦਾ ਉਹ ਬਣਿਆ ਹੋਇਆ, ਉਹਦੀ ਹਾਲੇ ਤੱਕ ਰਿਪੋਰਟ ਨਹੀਂ ਆਈ। ਕਈ ਕਮਿਸ਼ਨ ਬੈਠੇ ਜਿਹੜੇ ਆਪਣੇ 1984 ਦੇ ਜਿਹੜੇ ਜਿਹੜਾ ਕਤਲੇਆਮ ਹੋਇਆ, ਉਹਦੀਆਂ ਰਿਪੋਰਟਾਂ ਪਤਾ ਨਹੀਂ ਕਿੱਧਰ ਗਈਆਂ, ਉਹ ਖਤਮ ਹੋ ਗਈਆਂ। ਤੁਸੀਂ ਇਸ ਤੋਂ ਪਹਿਲਾਂ ਜਿਹੜੀ ਜੋਰਾ ਸਿੰਘ ਕਮਿਸ਼ਨ ਦੀ, ਉਹਦੀ ਰਿਪੋਰਟ ਕਿੱਥੇ ਗਈ ਨਹੀਂ ਪਤਾ ਲੱਗਿਆ। ਪਰ ਜਸਟਿਸ ਰਣਜੀਤ ਸਿੰਘ ਨੂੰ ਜਦੋਂ ਬਤੌਰ ਜੱਜ ਵੀ ਸੀਗੇ, ਉਦੋਂ ਵੀ ਕਾਫੀ ਐਫੀਸ਼ੀਐਂਟ ਜੱਜਸ ਦੇ ਵਿੱਚੋਂ ਮੰਨੇ ਜਾਂਦੇ ਸੀ। ਮੈਂ ਇਹ ਨਹੀਂ ਜਾਣਦਾ ਵੀ ਉਹਨਾਂ ਦੇ ਫੈਸਲੇ ਸਾਰੇ ਠੀਕ ਸੀ ਜਾਂ ਨਹੀਂ ਸੀ, ਜਾਂ ਇਹ ਵੀ ਇਹਨਾਂ ਦੀਆਂ ਫਾਈਂਡਿੰਗਸ ਇਸ 'ਚ ਸਾਰੀਆਂ ਠੀਕ ਨੇ, ਬਟ ਬਿਲਕੁਲ ਇੱਕ ਵਿਸ਼ਵਾਸ ਜਿਹੜਾ ਹੈਗਾ ਲੋਕਾਂ ਦਾ, ਵੀ ਉਹ ਜਿਹੜਾ ਇੱਕ ਮਾਇੰਡ ਸੈੱਟ ਬਣਿਆ ਹੈ ਕਿ ਕਮਿਸ਼ਨ 'ਚ ਤਾਂ ਜੀ ਇਨਵੈਸਟੀਗੇਸ਼ਨ ਤਾਂ ਗਈ ਜੀ, ਇਹ ਤਾਂ ਹੁਣ ਹੋਣਾ ਨਹੀਂ ਇਹਦੇ 'ਚੋਂ ਕੁਛ, ਤਾਂ ਇਹ ਤਾਂ ਲੱਗੇ ਲਟਕ ਗਈ, ਉਹਨੂੰ ਤੋੜਨਾ ਬਹੁਤ ਜ਼ਰੂਰੀ ਸੀ। ਔਰ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਜਿਹੜਾ ਕਿਉਂਕਿ ਇਹ ਬਹੁਤ ਹੀ ਸੈਂਸਿਟਿਵ ਇਸ਼ੂ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਬਾਕੀ ਧਾਰਮਿਕ ਗ੍ਰੰਥਾਂ ਦੀ ਮੈਂ ਜਿਹੜੀ ਹੈਗੀ ਆ ਅਹਿਮੀਅਤ ਘੱਟ ਨਹੀਂ ਕਰਨ ਲੱਗਾ, ਬਟ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਹੈਗੀ ਆ ਉਹ ਥੋੜ੍ਹੀ ਜਿਹੀ ਜ਼ਿਆਦਾ ਇਸ ਲਈ ਬਣ ਜਾਂਦੀ ਹੈ ਕਿਉਂਕਿ ਸਪੈਸ਼ਲੀ ਇਸ ਰੀਜਨ ਦੇ ਵਿੱਚ ਸਾਰੇ ਜਿਹੜੇ ਤਬਕੇ ਦੇ ਲੋਕ ਨੇ ਉਹ ਆਪਣੇ ਜਿਹੜੇ ਹੈਗੇ ਆ ਜਿਸ ਨੂੰ ਪੂਜਦੇ ਆ ਜਾਂ ਜੇ ਇਬਾਦਤ ਕਰਦੇ ਆ, ਉਹ ਤਾਂ ਕਰਦੇ ਹੀ ਕਰਦੇ ਆ, ਮੈਂ ਉਸ ਤੋਂ ਇਲਾਵਾ ਸਿੱਖਾਂ ਦੇ ਨਾਲ ਰਲ ਕੇ ਗੁਰੂ ਗ੍ਰੰਥ ਸਾਹਿਬ ਦੀ ਵੀ ਓਨੀ ਅਹਿਮੀਅਤ ਆ ਉਹਨਾਂ ਦੇ ਘਰਾਂ ਦੇ ਵਿੱਚ। ਮੈਂ ਬਹੁਤ ਸਾਰੇ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ ਦੇਖਿਆ, ਉਹ ਆਪਣੇ ਮੰਦਰ 'ਚ ਵੀ ਜਾਣਗੇ, ਜੇ ਸਾਹਮਣੇ ਗ੍ਰੰਥ ਸਾਹਿਬ ਦੀ ਜੇ ਸਵਾਰੀ ਆ ਰਹੀ ਹੈ ਉਹ ਖੜ੍ਹ ਕੇ ਜੀ ਹੱਥ ਜੋੜ ਕੇ ਖੜ੍ਹੇ ਹੋ ਜਾਂਦੇ। ਸੋ ਇਸ ਲੈਵਲ ਦੇ ਉੱਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਸਾਡੇ ਜਿਹੜੀ ਪੰਜਾਬੀ ਸਾਈਕੀ ਦੇ ਵਿੱਚ, ਮੈਂ ਸਿੱਖ ਸਾਈਕੀ ਦੀ ਨਹੀਂ ਗੱਲ ਕਰ ਰਿਹਾ, ਮੈਂ ਸਪੈਸ਼ਲੀ ਪੰਜਾਬੀ ਸਾਈਕੀ ਦੀ ਗੱਲ ਕਰਦੀ ਹੈ, ਜਿਹੜਾ ਉਹਦਾ ਸਥਾਨ ਹੈ। ਹੁਣ ਜੇ ਉਸ 'ਤੇ ਹਮਲਾ ਵੀ ਹੁੰਦਾ ਉਹ ਫਿਰ ਉਹਦੇ ਨਾਲ ਕੀ ਹੁੰਦਾ ਜੀ, ਉਹਦੇ 'ਚ ਮੈਂ ਇਹ ਗੱਲ ਕਰਦਾ ਇੰਡੀਅਨ ਸਟੇਟ ਨੇ ਵੀ ਇਹ ਥਰੈਟ ਸਮਝੀ ਵੀ ਇਹ ਬਹੁਤ ਵੱਡੀ ਥਰੈਟ ਇੰਡੀਅਨ ਸਟੇਟ ਨੂੰ ਵੀ ਪੈਂਦੀ ਹੈ, ਕਿਉਂਕਿ ਜਦੋਂ ਤੁਸੀਂ ਇਹੋ ਜਿਹਾ ਇੱਕ ਲੈਵਲ ਦੀ ਇੰਸੀਡੈਂਟ ਹੋਣੇ ਸ਼ੁਰੂ ਹੋ ਜਾਂਦੇ ਨੇ, ਜਿਹੜੀ ਐਕਸਟ੍ਰੀਮ ਥਾਟ ਆ, ਜਿਹੜਾ ਫ੍ਰਿੰਜ 'ਤੇ ਬੈਠਾ, ਜਿਹੜਾ ਸੈਪਰੇਟਿਸਟ ਆ, ਡਿਸਰਪਸ਼ਨਿਸਟ ਆ, ਇਹ ਉਹਨਾਂ ਦੇ ਜਿਹੜੀ ਆਈਡੀਓਲੋਜੀ ਆ ਉਹਨੂੰ ਤੂਲ ਮਿਲਦੀ ਹੈ, ਅਤੇ ਜਿਹੜਾ ਡੋਮੀਨੈਂਟ ਜਿਹੜਾ ਪੋਲੀਟੀਕਲ ਥਾਟ ਹੈ ਉਹਨੂੰ ਆਈ ਥਿੰਕ ਉਹ ਕਮਜ਼ੋਰ ਹੁੰਦਾ। ਸੋ ਇੰਡੀਅਨ ਸਟੇਟ ਨੇ ਵੀ ਆਈ ਥਿੰਕ ਇਹਨੂੰ ਸਮਝਿਆ ਕਿ ਯਾਰ ਜਿਹੜਾ ਇੰਡੀਅਨ ਦਾ ਜਿਹੜੀ ਇੰਡੀਅਨ ਜਿਹੜੀ ਰਵਾਇਤੀ ਸਾਡੀ ਪੋਲੀਟਿਕਸ ਹੈ ਉਹਦੇ ਵਿੱਚ ਜਿਹੜਾ ਡੋਮੀਨੈਂਟ ਥਾਟ ਆ ਵੀ ਇਹਦੇ ਉੱਤੇ ਕੁਛ ਨਾ ਕੁਛ ਸਾਨੂੰ ਕਰਨਾ ਪੈਣਾ, ਨਹੀਂ ਤਾਂ ਲੋਕਾਂ ਦੇ ਵਿੱਚ ਇੱਕ ਜਿਹੜੀ ਹੈਗੀ ਆ ਜਿਹੜਾ ਗੁੱਸਾ ਉਹ ਗੁੱਸਾ ਤਾਂ ਕਈ ਕਾਰਨਾਂ ਕਰਕੇ ਹੈ, ਜੇ ਫਟਿਆ ਇਸ ਗੱਲ ਦੇ ਉੱਤੇ ਫਿਰ ਸ਼ਾਇਦ ਸਾਹਮਣਾ ਬੜਾ ਮੁਸ਼ਕਿਲ ਹੋ ਜੂਗਾ। ਸੋ ਉਸ ਕੰਮ ਵਿੱਚ ਮੈਂ ਕਹਿੰਦਾ ਜੀ ਇਹ ਬਹੁਤ ਵਧੀਆ ਸਟੈਪ ਹੈ, ਇੱਕ ਸਟੈਪ ਅੱਗੇ ਹੈ।
ਹੁਣ ਸੈਕਿੰਡ ਸਟੈਪ ਇਹ ਹੈ ਕਿ ਇਸ ਰਿਪੋਰਟ ਨੂੰ ਪ੍ਰੋਪਰਲੀ ਵਿਧਾਨ ਸਭਾ ਦੇ ਵਿੱਚ ਜਿਹੜੀ ਹੈਗੀ ਹੈ ਡਿਬੇਟ ਕੀਤੀ ਜਾਵੇ। ਅਕਾਲੀ ਦਲ ਜੇ ਇਸ ਰਿਪੋਰਟ ਨੂੰ ਨਹੀਂ ਵੀ ਮੰਨਦਾ ਉਹ ਦੱਸਣ ਤਾਂ ਸਹੀ ਨਾ, ਕਿਉਂ ਨਹੀਂ ਮੰਨਦੇ ਉੱਥੇ ਜਾ ਕੇ, ਔਰ ਦੂਸਰਾ ਆਹਮਣੇ ਸਾਹਮਣੇ ਬੈਠ ਕੇ ਗੱਲ ਕਰ ਵੀ ਇਹ ਕਿਉਂ ਰਿਪੋਰਟ, ਜਾਂ ਹਾਊਸ ਦੀ ਜੇ ਉਹਨਾਂ ਨੂੰ ਇਹ ਮਨਜ਼ੂਰ ਨਹੀਂ ਹੈ, ਜੇ ਦੋ ਹੁਣ ਰਿਪੋਰਟਾਂ ਨੇ ਜੋਰਾ ਸਿੰਘ ਕਮਿਸ਼ਨ ਦੀ ਰਿਪੋਰਟ ਹੈ ਅਤੇ ਇਹ ਦੋਨਾਂ ਨੂੰ ਆਹਮਣੇ ਸਾਹਮਣੇ ਰੱਖ ਕੇ ਉਹਨਾਂ ਦੀਆਂ ਫਾਈਂਡਿੰਗਸ, ਹੋ ਸਕਦਾ ਵੀ ਬੇਸ਼ੱਕ ਲੋਕਾਂ ਦੇ ਵਿੱਚ ਨਿਰਾਸ਼ਤਾ ਦੀ ਗੱਲ ਆ ਸਕਦੀ ਹੈ, ਬਈ ਹਾਊਸ ਦੀ ਕਮੇਟੀ ਹੋਵੇ ਜਿਹੜੇ 6 ਮਹੀਨਿਆਂ 'ਚ ਰਿਪੋਰਟ ਕਰ ਦੇਵੇ। ਸੋ ਇਹ ਜਿਹੜੀ ਹੈਗੀ ਇੱਕ ਨਿਤਾਰਾ ਤਾਂ ਹੋਵੇ। ਹੁਣ ਮੈਨੂੰ ਜਿਹੜਾ ਇਹ ਆ, ਮੇਰਾ ਜਿਹੜਾ ਐਕਸਪੀਰੀਅੰਸ ਹੈ ਉਹ ਇਹ ਹੈ ਕਿ ਨੋਰਮਲੀ ਇਹੋ ਜਿਹੇ ਇਸ਼ੂ ਨੂੰ ਲੈ ਕੇ ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ ਹੋਊਗੀ, ਵਾਕਆਊਟ ਹੋਣਗੇ, ਅੰਦਰ ਹਾਊਸ ਨਹੀਂ ਚੱਲਣ ਦੇਣਾ, ਫਿਰ ਜੀ ਸੈਨੇਟਾਈਜ਼ ਹੋ ਜੂਗੇ, ਫਿਰ ਬਿੱਲ ਜਿਹੜੇ ਹੈਗੇ ਆ ਉਹ ਹੋਣਗੇ ਜੀ, ਇੱਕ ਪਲੰਦਾ ਬਿੱਲਾਂ ਦਾ ਹੁੰਦਾ, ਉਹ 45 ਮਿੰਟਾਂ ਦੇ ਵਿੱਚ ਪਾਸ ਹੋ ਜਾਂਦਾ ਵਿਦਆਊਟ ਐਨੀ ਡਿਸਕਸ਼ਨ, ਉਹ ਅੰਦਰ ਰੌਲਾ ਪਈ ਜਾਂਦਾ, ਲੋਕਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਸਾਡਾ ਬਿੱਲ ਪਾਸ ਕਿਹੜਾ ਹੋ ਗਿਆ। ਪੰਦੇਰ ਸਾਹਿਬ, ਤੁਹਾਨੂੰ ਯਾਦ ਹੋਣਾ ਕਾਂਗਰਸ ਆਪੋਜੀਸ਼ਨ ਦੇ ਵਿੱਚ ਸੀ ਅਤੇ ਉਹ ਅੰਦਰ ਬਹਿ ਗਏ, ਅੰਦਰ ਇਹ ਬ੍ਰਸ਼ ਕਰਦੇ ਵੀ ਦਿਖਾਤੇ ਸਾਰਾ ਕੁਛ ਵੀ, ਇਹ ਲੰਬਾ ਕਰੋ ਸੈਸ਼ਨ ਜੀ, ਸੈਸ਼ਨ ਲੰਬਾ ਚੱਲਣਾ ਚਾਹੀਦਾ। ਹੁਣ ਕਾਂਗਰਸ ਆਈ, ਤੁਸੀਂ ਦੇਖੋ ਫਰਾਈਡੇ ਪਿੱਕ ਕਰ ਲਿਆ ਕਿ ਫਰਾਈਡੇ ਨੂੰ ਜਿਹੜੀਆਂ ਦੇਵਾਂਗੇ ਸ਼ਰਧਾਂਜਲੀਆਂ, ਮੁੜ ਕੇ ਚੱਲ ਜਾਵਾਂਗੇ ਅਤੇ ਸਨਿਚਰ ਐਤਵਾਰ ਫਿਰ ਛੁੱਟੀ ਜਿਹੜੀ ਜੀ ਆ ਗਈ, ਇਹ ਕੀ ਜਿਹੜਾ ਜੀ ਇਹ ਚੱਲ ਪਿਆ ਕਿ ਛੋਟੇ ਤੋਂ ਛੋਟਾ ਰੱਖੋ? ਇਹ ਸ਼ੁਰੂ ਤੋਂ ਇਹ ਹੀ ਹੈ, ਔਰ ਤੁਸੀਂ ਇਹ ਦੇਖੋ ਹਮੇਸ਼ਾ ਆਪੋਜੀਸ਼ਨ ਦੇ ਵਿੱਚ, ਹੁਣ ਅਕਾਲੀ ਦਲ ਕਹੂਗਾ ਜੀ ਲੰਬਾ ਕਰੋ ਬਿੱਲ, ਅੱਛਾ ਜਦੋਂ ਵੀ ਲੰਬਾ ਕਰੋ ਸੈਸ਼ਨ, ਸੈਸ਼ਨ ਚੱਲਣ ਨਹੀਂ ਦੇਣਾ, ਆਪੋਜੀਸ਼ਨ ਦਾ ਕੰਮ ਹੈ ਸੈਸ਼ਨ ਲੰਬਾ ਕਰੋ, ਸੈਸ਼ਨ ਚੱਲਣ ਨਹੀਂ ਦੇਣਾ, ਸਰਕਾਰ ਇਹ ਕਹਿੰਦੀ ਹੈ ਸਾਡੇ ਕੋਲ ਲੈਜਿਸਲੇਟਿਵ ਬਿਜ਼ਨਸ ਹੈ ਨਹੀਂ, ਅਤੇ ਲੈਜਿਸਲੇਟਿਵ ਬਿਜ਼ਨਸ ਕਿਹਨੇ ਬਣਾਉਣਾ? 117 ਜਣੇ ਨੇ ਬਈ, ਜੇ ਇੱਕ ਇੱਕ ਜਣਾ ਵੀ ਆਪਣਾ ਲੈਜਿਸਲੇਟਿਵ ਬਿੱਲ ਬਿਜ਼ਨਸ ਦੇ ਦੇਵੇ ਅਤੇ ਤੁਸੀਂ ਆਪਣੇ ਆਪ ਸਮਝ ਲਓ ਕਿੰਨੇ ਹੋ ਗਏ, ਵੀ 117 ਦੇ ਕੋਲ ਬਈ ਇੱਕ ਇੱਕ ਲੋਕਾਂ ਦਾ ਮੁੱਦਾ ਵੀ ਹੈ ਨੀਗਾ। ਤੁਸੀਂ ਦੇਖੋ 117 ਮੁੱਦੇ ਡਿਸਕਸ ਕਰਨੇ, ਆਈ ਥਿੰਕ ਲੈਜਿਸਲੇਟਿਵ ਬਿਜ਼ਨਸ ਤਾਂ ਬਣੇ ਜਾਂਦਾ ਵੀ ਹਾਂਜੀ ਆਹ ਸਾਡੀ ਲੋੜ ਹੈ ਇਹਦੇ ਵਿੱਚ, ਇਹਦੇ ਵਿੱਚ ਨਾ ਥੋੜ੍ਹਾ ਜਿਹਾ ਸਾਨੂੰ ਆਈ ਥਿੰਕ ਲੋਕਾਂ ਦਾ ਵੀ ਕਸੂਰ ਹੈ, ਉਹ ਆਪਣੇ ਰਿਪ੍ਰੈਜੈਂਟੇਟਿਵ 'ਤੇ ਪ੍ਰੈਸ਼ਰ ਵੀ ਨਹੀਂ ਪਾਉਂਦੇ, ਹਾਂ ਵੀ ਤੂੰ ਕਰਦਾ ਕੀ ਹੈ ਉੱਥੇ ਜਾ ਕੇ। ਹੁਣ ਆਪਣੇ ਤੁਸੀਂ ਬਹਾਲੀਆਂ ਜਮਹੂਰੀਅਤ ਦੇ ਦੇਖੋ ਜੀ, ਉੱਥੇ ਉਹ ਅਗਲੇ ਸਵਾਲ ਪੁੱਛਦੇ, ਹੁਣ ਤਾਂ ਨਾਲੇ ਲੋਕਾਂ ਨੂੰ ਜਾ ਕੇ ਆਪਣੇ ਲੈਜਿਸਲੇਟਰ ਦੇ ਸਾਹਮਣੇ ਜਾਂ ਰਿਪ੍ਰੈਜੈਂਟੇਟਿਵ ਦੇ ਸਾਹਮਣੇ ਆਹਮਣੇ ਸਾਹਮਣੇ ਬੈਠ ਕੇ ਵੀ ਗੱਲ ਕਰਨ ਦੀ ਲੋੜ ਨਹੀਂ, ਟੈਕਨੋਲੋਜੀ ਹੈ, ਟੈਕਨੋਲੋਜੀ ਗਰੁੱਪ ਬਣੇ ਪਏ ਆ ਵਟਸਐਪ ਦੇ ਉੱਤੇ, ਬਾਕੀ ਤਾਂ ਸਾਰਾ ਕੁਝ ਆਪਾਂ ਭਕਾਈ ਮਾਰਦੇ ਰਹਿੰਦੇ ਹਾਂ ਬਈ ਤੁਸੀਂ ਪਾਓ ਜੀ ਆਪਣੇ ਇਲਾਕੇ ਦਾ ਵੀ, ਸਾਡਾ ਜਿਹੜਾ ਕਾਉਂਸਲਰ ਆ, ਸਾਡਾ MLA ਆ, ਸਾਡਾ MP ਆ, ਆਹ ਮੁੱਦੇ ਨਹੀਂ ਚੱਕ ਰਿਹਾ ਪਾਰਲੀਮੈਂਟ 'ਚ, ਕਿਉਂ ਨਹੀਂ ਚੱਕ ਰਿਹਾ, ਜਵਾਬ ਦੇਵੇ, ਉਹ ਕਿਉਂ ਨਹੀਂ ਪੁੱਛਦੇ, ਉਹ ਕੋਈ ਨਹੀਂ ਪੁੱਛਦਾ। ਸੋ ਉਹਨੂੰ ਵੀ ਇੱਕ ਨਾ ਜਿਹੜਾ ਸਾਡਾ ਰਿਪ੍ਰੈਜੈਂਟੇਟਿਵ ਆ ਉਹਨੂੰ ਵੀ ਇੱਕ ਮਿਲ ਜਾਂਦੀ ਹੈ, ਸਪੇਸ ਮਿਲ ਜਾਂਦੀ ਹੈ, ਉਹ ਮੰਨਣਾ ਸ਼ੁਰੂ ਕਰਦਾ ਕਿ ਜੋ ਕਰ ਰਿਹਾ ਉਹ ਠੀਕ ਹੀ ਕਰ ਰਿਹਾ। ਬਦਰ ਸਾਹਿਬ, ਇਹ ਐਕਸਪੈਕਟਡ ਸੀਗਾ ਕਿ ਜਿਹੜਾ ਇਹ ਕਮਿਸ਼ਨ ਆ ਜਿਹੜੀ ਉਹ ਰਿਪੋਰਟ ਉਹਦੀ ਲੀਕ ਵੀ ਹੋਈ ਆ, ਜੇ ਉਹਨੂੰ ਮੰਨ ਲਿਆ ਜਾਵੇ ਕਿ ਉਹ ਹੀ ਆ, ਇਹ ਮੰਨ ਤਾਂ ਰਹੇ ਨੇ ਵੀ ਇਹ ਉਹੀ ਆ ਜਿਹੜੀ ਲੀਕ ਹੋਈ ਆ, ਮੈਂ ਪੜ੍ਹੀ ਆ ਉਹ ਸਾਰੀ, ਜਿਹੜੀ CMO ਵੱਲ ਉਂਗਲ ਉੱਠਣੀ ਜੀ ਡਾਇਰੈਕਟ ਕਿ 2 ਵਜੇ ਤੋਂ ਲੈ ਕੇ 2:30 ਵਜੇ ਤੱਕ ਗੱਲਬਾਤ ਹੋਈ, ਔਰ ਜਿਹੜੇ ਸਾਬਕਾ ਹੁਣ ਤਾਂ ਹੋ ਗਏ DGP ਸਮੇਤ ਸਿੰਘ ਸੈਣੀ ਹੁਰੀ, ਉਹ ਵੀ ਜਾਂਦੇ ਜਾਂਦੇ ਐਫੀਡੇਵਿਟ ਦੇ ਗਏ ਕਿ ਹਾਂ ਮੇਰੀ ਗੱਲ ਜਿਹੜੀ ਜੀ ਉਹ ਹੋਈ ਸੀਗੀ। ਇਹ ਐਕਸਪੈਕਟਡ ਸੀਗਾ ਕਿ ਇਸ ਲੈਵਲ ਤੱਕ ਇਨਵੋਲਵਮੈਂਟ ਸੀ? ਦੇਖੋ ਜੀ, ਉਸ ਵੇਲੇ ਜਿਹੜੀ ਗੱਲ ਸੀਗੀ, ਕਿਉਂਕਿ ਗੱਲ ਤਾਂ ਉਦੋਂ ਹੀ ਸ਼ੁਰੂ ਹੋ ਗਈ ਸੀ, ਕਿਉਂਕਿ ਤੁਹਾਨੂੰ ਯਾਦ ਹੈ ਕਿ ਜਿਹੜੀ ਹੈਗੀ ਆ ਵਿਸਪਰ ਕੈਂਪੇਨ ਤਾਂ ਇਹ ਆਉਣੀ ਸ਼ੁਰੂ ਹੋ ਗਈ ਸੀ ਕਿ ਜਿਹੜੇ ਗੋਲੀ ਚਲਾਉਣ ਦੇ ਜਿਹੜੇ ਹੁਕਮ ਸੀਗੇ ਜਾਂ ਉਹ ਧਰਨਾ ਹਟਾਉਣ ਦੇ ਜਿਹੜੇ ਹੁਕਮ ਸੀ ਉਹ ਕਹਿੰਦੇ ਸੀ ਸਭ ਤੋਂ ਫਰੋਮ ਦੀ ਹਾਈਐਸਟ ਕੋਰੀਡੋਰ ਆਏ, ਉਦੋਂ ਇਹੀ ਸੀਗਾ, ਔਰ ਜਿਹੜੀ ਫਿਰ ਉਸਨੂੰ ਜਿਹੜਾ ਛੁਪਾਉਣਾ ਵੀ ਅਨਆਡੈਂਟੀਫਾਈਡ, ਪਹਿਲੀ ਵਾਰੀ ਵੈਸੇ ਮੈਂ ਇਹ ਦੇਖਿਆ ਅਨਆਡੈਂਟੀਫਾਈਡ ਪੁਲਿਸਮੈਨ, ਹਾਂਜੀ ਕਮਾਲ ਹੈ ਜੀ, ਹਾਂ ਵੀ ਕਿਸੇ ਟਾਈਮ 'ਤੇ ਇਹ ਤਾਂ ਸੁਣਿਆ ਸੀ ਅਨਆਡੈਂਟੀਫਾਈਡ ਗਨਮੈਨ ਜਾਂ ਅਨਆਡੈਂਟੀਫਾਈਡ ਟੈਰਰਿਸਟ ਜਾਂ ਅਨਆਡੈਂਟੀਫਾਈਡ ਐਕਸਟ੍ਰੀਮਿਸਟ, ਇੱਥੇ ਜੀ ਪਹਿਲੀ ਵਾਰੀ ਇੱਕ ਕੇਸ ਰਜਿਸਟਰ ਹੁੰਦਾ ਅਨਆਡੈਂਟੀਫਾਈਡ ਪੁਲਿਸਮੈਨ, ਬਈ ਉਹਨਾਂ ਨੇ ਆਪਣੀ, ਜੇ ਤੁਸੀਂ ਇਹ ਦੇਖੋ ਵੀ ਜੇ ਉਹਨਾਂ ਨੇ ਕੀਤਾ ਵੀ ਉਹਨੂੰ ਹਟਾਉਣਾ ਵੀ ਉਹ ਲਾਅ ਐਂਡ ਆਰਡਰ ਇਨਫੋਰਸ ਕਰਨ ਗਏ ਆ ਅਤੇ ਉਹ ਅਨਆਡੈਂਟੀਫਾਈਡ ਨੇ। ਅਤੇ ਪੰਦੇਰ ਸਾਹਿਬ, ਇਹ ਤਾਂ ਨਹੀਂ ਹੋਵੇ ਇਹ ਆ ਜਾਏ ਇਹਦਾ ਵੀ ਕੋਈ ਅਣਪਛਾਤਾ ਮੁੱਖ ਮੰਤਰੀ ਸੀਗਾ ਜੀ? ਅਨਪਛਾਤੀ ਇਹ ਵੀ ਹੋ ਸਕਦਾ, ਹਾਂਜੀ, ਬਟ ਆਈ ਥਿੰਕ ਉਹ 'ਚ ਨਾਂ ਆ ਗਿਆ ਆਲਰੇਡੀ ਉਹਦੇ ਵਿੱਚ ਕਾਫੀ। ਇੱਕ ਗੱਲ ਇਹ ਆ ਕਿ ਉਹਨੂੰ ਲੋਕ ਛੇਤੀ ਮੰਨਣਗੇ ਕਿਉਂਕਿ ਪਹਿਲਾਂ ਵੀ ਲੋਕਾਂ ਨੇ ਉਹਨਾਂ ਦੇ ਜ਼ਹਿਨ 'ਚ ਇੱਕ ਓਪੀਨੀਅਨ ਬਣੀ ਹੋਈ ਸੀ ਔਰ ਇਹ ਰਿਪੋਰਟ ਉਸ ਨੂੰ ਕਾਫੀ ਉਹ ਜਿਹੜੀ ਓਪੀਨੀਅਨ ਸੀ ਉਹਨੂੰ ਸਪੋਰਟ ਕਰਦੀ। ਸੋ ਲੋਕਾਂ ਨੂੰ ਇਹ ਮੰਨਣੀ ਬੜੀ ਸੌਖੀ ਹੈ, ਸਾਡੇ ਹੁਣ ਅੱਜ ਕੱਲ੍ਹ ਇਹ ਵੀ ਬਹੁਤ ਰਿਵਾਜ਼ ਆ, ਅਸੀਂ ਡਿਬੇਟ ਨਹੀਂ ਕਰਦੇ, ਸਾਡੀ ਸੁਸਾਇਟੀ ਹੁਣ ਡਿਬੇਟ ਨਹੀਂ ਕਰਦੀ, ਅਸੀਂ ਇੱਕ ਮਾਇੰਡ ਬਣਾ ਲੈਂਦੇ ਹਾਂ ਬਈ ਮਾਈਂਡਸੈਟ ਹੋ ਗਿਆ ਸਾਡਾ, ਹਾਂ ਬਈ ਇਹ ਸੱਟ ਆ ਬਈ ਜੇ ਤਾਂ ਹੁਣ ਪੱਤਰਕਾਰ ਆ, ਪੋਲੀਟੀਸ਼ੀਅਨ ਆ, ਕੋਈ ਵੀ ਹੈ, ਜੇ ਤਾਂ ਇਸ ਜਿਹੜਾ ਫਰੇਮ ਹੈ ਇਹਦੇ 'ਚ ਗੱਲ ਕਰੂਗਾ ਤਾਂ ਤਾਂ ਤੇਰੀ ਗੱਲ ਮਨਜ਼ੂਰ ਹੈ, ਨਹੀਂ ਫਿਰ ਅਸੀਂ ਨਾਂ ਦਿੰਦੇ ਹਾਂ ਵੀ ਤੂੰ ਗੋਦੀ ਮੀਡੀਆ, ਤੂੰ ਬਕਾਊ ਮੀਡੀਆ, ਫਿਰ ਉਹ ਜੀ ਵਿਕਿਆ ਹੋਇਆ, ਉਹ ਜੀ ਕੰਪਰੋਮਾਈਜ਼, ਫਿਰ ਜਸਟਿਸ ਰਣਜੀਤ ਸਿੰਘ ਵੀ ਕੰਪਰੋਮਾਈਜ਼। ਸੋ ਇਸ ਲਈ ਅਸੀਂ ਇੱਕ ਫਰੇਮ ਬਣਾਇਆ ਹੁੰਦਾ ਔਰ ਉਸ 'ਤੇ ਜਿਹੜੀ ਹੈਗੀ ਹੈ ਦੂਸਰੀ ਗੱਲ ਨੂੰ ਅਸੀਂ ਉਹ ਮੰਨਣ ਨੂੰ ਤਿਆਰ ਨਹੀਂ। ਜਿਹੜੀ ਓਪੋਜੀਸ਼ਨ ਹੈ ਉਹਨੂੰ ਉਹ ਵਿਰੋਧ ਹੀ ਹੈ,
ਉਹ ਇਹ ਨਹੀਂ ਹੈ ਵੀ ਦੂਸਰਾ ਤਰਕ ਹੈ। ਹੁਣ ਜਿਹੜਾ ਹਿੰਦੀ ਦਾ ਵਰਡ ਜਿਹੜਾ ਹੈਗਾ ਵਿਪਕਸ਼, ਉਹ ਮੈਨੂੰ ਬਹੁਤ ਵਧੀਆ ਲੱਗਦਾ। ਉਹ ਕਹਿੰਦਾ ਵੀ ਦੂਸਰਾ ਪਕਸ਼ ਹੈ ਇੱਕ, ਵੀ ਇਸ ਜਿਹੜਾ ਹੈਗੀ ਹੈ ਸਿਚੁਏਸ਼ਨ ਹੈ ਇਹਦਾ ਇੱਕ ਹੋਰ ਪਕਸ਼ ਹੈ ਔਰ ਉਹਨੂੰ ਅਸੀਂ ਸਾਨੂੰ ਸੁਣਨਾ ਚਾਹੀਦਾ। ਪੰਜਾਬੀ ਜਦੋਂ ਵਿਰੋਧੀ ਧਿਰ ਆਉਂਦੀ ਉਹ ਲੱਗਦਾ ਵੀ ਸਿਰਫ ਵਿਰੋਧ ਕਰਨਾ, ਹਾਂ ਵੀ ਆਪਾਂ ਡਾਂਗੇ ਚੱਕਣੀ ਹੈ ਵੀ ਸਿਰੇ ਪੜਾਂਗੇ, ਅਤੇ ਅਸੀਂ ਉਸ ਗੱਲ ਨੂੰ ਡਿਬੇਟ ਕਰਨ ਨੂੰ ਤਿਆਰ ਹੀ ਨਹੀਂ ਹੈਗੇ। ਸੋ ਇਸ ਵੇਲੇ ਵੀ ਇਹ ਜਿਹੜੀ ਜਸਟਿਸ ਮੈਨੂੰ ਰਣਜੀਤ ਸਿੰਘ ਕਮਿਸ਼ਨ ਦੀ ਹੈਗੀ ਹੈ, ਮੇਰੀ ਜਿਹੜੀ ਆਪਣੀ ਓਪੀਨੀਅਨ ਹੈ ਕਿ ਇਸ ਦੇ ਉੱਤੇ ਬਹੁਤ ਖੁੱਲ੍ਹ ਕੇ ਬਹਿਸ ਹੋਣੀ ਚਾਹੀਦੀ ਹੈ ਔਰ ਇਹਦੀਆਂ ਕਾਪੀਆਂ ਤਾਂ ਮੈਂ ਕਹਿੰਦਾ ਜੀ ਲੋਕਾਂ 'ਚ ਵੀ ਵੰਡੀਆਂ ਜਾਣੀਆਂ ਚਾਹੀਦੀਆਂ, ਤਾਂ ਲੋਕ ਵੀ ਇਹਦੇ ਉੱਤੇ ਬਹਿਸ ਕਰਨ, ਪੰਚਾਇਤ ਲੈਵਲ ਦੇ ਤੱਕ ਇਸ ਦੇ ਵਿੱਚ ਬਹਿਸ ਹੋਣੀ ਚਾਹੀਦੀ ਹੈ ਕਿਉਂਕਿ ਬਹੁਤ ਹੀ ਸੈਂਸਿਟਿਵ ਮੁੱਦਾ ਇਹਦੀ। ਦੇਖਣ ਨੂੰ ਲੱਗਦਾ ਜੀ ਰਿਲੀਜੀਅਸ, ਬਟ ਇਹ ਤੁਸੀਂ ਦੇਖੋ ਜਿਹਨਾਂ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹੜੇ ਇਲਜ਼ਾਮ ਲੱਗੇ, ਹਾਲੇ ਵੀ ਇੱਕ ਧਰਨਾ ਚੱਲ ਰਿਹਾ, ਜਿਹੜਾ ਧਰਨਾ ਉਹ ਰਿਲੀਜੀਅਸ ਐਕਟੀਵਿਟੀ ਨਹੀਂ ਹੈ, ਉਹ ਪੋਲੀਟੀਕਲ ਐਕਟੀਵਿਟੀ ਹੈ। ਇਹਦਾ ਟੋਟਲ ਰੈਮੀਫਿਕੇਸ਼ਨ ਇੱਕ ਜਿਹੜਾ ਹੈਗਾ ਰਿਲੀਜੀਅਸ ਸੈਂਟੀਮੈਂਟ ਨੂੰ ਜਿਹੜਾ ਹਰਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੀ ਟੋਟਲ ਰੈਮੀਫਿਕੇਸ਼ਨ ਜਿਹੜੀ ਹੈ ਪੋਲੀਟੀਕਲ, ਉਹ ਸਿਆਸਤ ਹੈ। ਇਸ ਸੂਬੇ ਦੀ ਸਿਆਸਤ ਜਿਹੜੀ ਹਮੇਸ਼ਾ ਇੱਕ ਡੈਲੀਕੇਟ ਬੈਲੈਂਸ 'ਤੇ ਰਹਿੰਦੀ ਹੈ, ਹਮੇਸ਼ਾ 1947 ਤੋਂ ਲੈ ਕੇ ਹੁਣ ਤੱਕ ਉਹ ਬੈਲੈਂਸ ਉਹ ਡਾਵਾਂਡੋਲ ਹੀ ਹੈ। ਉਹਨੂੰ ਤੁਸੀਂ ਕਿਸ ਤਰ੍ਹਾਂ ਬਈ ਪ੍ਰਵੋਕ ਕਰਨਾ ਕਿਸੇ ਸੈਂਟੀਮੈਂਟ ਨੂੰ ਆਪਣੇ ਵਾਸਤੇ ਜਾਂ ਕਿਸੇ ਹੋਰ ਵਾਸਤੇ, ਉਹ ਸਾਰੇ ਦਾ ਸਾਰਾ ਇੱਕ ਰੈਮੀਫਿਕੇਸ਼ਨ ਬਹੁਤ ਜ਼ਬਰਦਸਤ ਆ। ਔਰ ਹੁਣ ਤਾਂ ਗੱਲ ਸਾਡੀ ਸਿਰਫ ਪੰਜਾਬ 'ਚ ਨਹੀਂ ਰਹਿੰਦੀ, ਵਿਦੇਸ਼ਾਂ 'ਚ ਜਾਂਦੀ ਹੈ ਨਾਲ ਦੀ ਨਾਲ, ਉਹਦਾ ਜਿਹੜਾ ਰਿਐਕਸ਼ਨ ਹੈ ਜਿਸ ਤਰ੍ਹਾਂ ਹੁਣ ਦੇਖਿਆ 20-25 ਮੁਲਕਾਂ 'ਚ ਤਾਂ ਜਿਹੜਾ ਹੈਗਾ ਬਹੁਤ ਵੋਲੇਟਾਈਲ ਰਿਐਕਸ਼ਨ ਹੁੰਦਾ। ਸੋ ਉਹ ਸਾਰੀ ਦੀ ਸਾਰੀ ਉਹਨੂੰ ਜੇ ਅਸੀਂ ਦੇਖਿਆ ਜਾਵੇ ਉਹਦੇ 'ਤੇ ਡਿਬੇਟ ਹੋਣੀ, ਅਗੇਨ ਮੈਂ ਰਿਪੀਟ ਕਰਦਾ, ਇਸ ਰਿਪੋਰਟ ਨੂੰ ਡਿਬੇਟ ਕਰਨਾ ਬਹੁਤ ਜ਼ਰੂਰੀ। ਤੁਹਾਨੂੰ ਲੱਗਦਾ ਕਿ ਇਹ ਚੀਜ਼ ਸਰਕਾਰ ਦੀ ਮਜਬੂਰੀ ਬਣੂਗੀ ਡਿਬੇਟ ਹੋਣੀ, ਜਾਂ ਇਹਨੂੰ ਫਰਦਰ ਲੈ ਕੇ ਜਾਣਾ? ਨਹੀਂ, ਪਹਿਲੋਂ ਸਾਹਿਬ ਮੈਂ ਤਾਂ ਕਈ ਵਾਰੀ ਇਹ ਦੇਖਦਾ ਕਿ ਆਲਮੋਸਟ 3 ਦਹਾਕੇ ਹੋ ਗਏ, ਜੇ ਤਾਂ ਸਰਕਾਰ ਦਾ ਜੀ ਕਰਦਾ ਵੀ ਮਜਬੂਰੀ ਤਾਂ ਬਣਨ ਨਹੀਂ ਦਿੰਦੇ। ਜਿਹੜੀ ਇੰਡੀਅਨ ਸਟੇਟ ਹੈ ਉਹ ਬਹੁਤ ਹੀ ਜਿਹੜੀ ਹੈਗੀ ਐਫੀਸ਼ੀਐਂਟ ਹੈ ਕਿ ਜਿਹੜੀ ਤਾਂ ਉਹਨਾਂ ਨੂੰ ਉਸ ਉਹਦੀ ਉਹਦੀ ਸਕੀਮ 'ਚ ਫਸੀ ਚੀਜ਼ ਹੈਗੀ ਆ ਉਹਨੂੰ ਤਾਂ ਉਹ ਤੋੜ ਲੈਂਦੇ। ਜੇ ਇਹ ਉਸ ਸਕੀਮ ਦੇ ਵਿੱਚ ਨਹੀਂ ਫਿੱਟ ਆਉਂਦੀ ਫਿਰ ਇੱਕ ਉਹ ਜਿਹਨੂੰ ਕਹਿੰਦੇ ਆਪਾਂ ਪੁਰਾਣੀ ਕਹਿੰਦੇ ਜਦੋਂ ਜੇ ਇੱਕ ਲਕੀਰ ਆ ਉਹਨੂੰ ਛੋਟੀ ਕਰਨਾ ਉਹਦੇ ਬਰਾਬਰ ਇੱਕ ਵੱਡੀ ਲਕੀਰ ਖਿੱਚ ਦਿਓ, ਇੱਕ ਹੋਰ ਕੰਟਰੋਵਰਸੀ ਖੜੀ ਕਰ ਦਿੱਤੀ। ਬਹੁਤ ਸਾਰਾ ਤੁਸੀਂ ਇਹ ਦੇਖ ਲਓ ਪਿਛਲੇ 20-25 ਸਾਲਾਂ ਦੇ ਵਿੱਚ, ਮੈਂ ਇੱਕ ਪੋਲੀਟੀਕਲ ਪਾਰਟੀ ਦੀ ਨਹੀਂ ਕਹਿੰਦਾ, ਮੈਂ ਟੋਟਲ ਸੈਟਅਪ ਦੀ ਗੱਲ ਕਰਦਾ ਕਿ ਜਦੋਂ ਵੀ ਇਹੋ ਜਿਹੀ ਕੋਈ ਇਸ਼ੂ ਆਉਂਦਾ ਉਹ ਇੱਕ ਹੋਰ ਕੰਟਰੋਵਰਸੀ ਖੜੀ ਕਰ ਦਿੱਤੀ ਜਾਂਦੀ ਹੈ ਔਰ ਕੋਈ ਕੰਟਰੋਵਰਸੀ ਜਿਹੜੀ ਹੈਗੀ ਆ ਰਿਜ਼ੋਲਵ ਨਹੀਂ ਹੁੰਦੀ। ਇਹ ਵੀ ਉਹਦੇ ਵਿੱਚੋਂ ਹੀ ਨਿਕਲੀਆਂ ਹੋਈਆਂ ਘਟਨਾਵਾਂ ਸੀਗੀਆਂ ਜਿਹੜੀਆਂ ਇੱਕ ਤੋਂ ਬਾਅਦ ਵੀ ਉਧਰ। ਹਾਂ, ਹੁਣ ਇਹ ਆਉਣ, ਮੈਂ ਇਸੇ ਲਈ ਕਹਿੰਦਾ ਵੀ ਇਹਨੂੰ ਡਿਸਕਸ ਕਰਨਾ, ਡਿਬੇਟ ਕਰਨਾ ਬਹੁਤ ਜ਼ਰੂਰੀ ਹੈ ਜੀ। ਸਰਦੀਪ ਪੰਡੇਰ ਜੀ ਸਾਡੇ ਨਾਲ ਫਾਇਰ ਲਾਈਨ ਦੇ ਵਿੱਚ ਮੌਜੂਦ ਨੇ ਔਰ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਸਾਬਕਾ ਜਸਟਿਸ ਰਣਜੀਤ ਸਿੰਘ ਹੋਰਾਂ ਦੇ ਕਮਿਸ਼ਨ ਦੀ ਰਿਪੋਰਟ ਆਈ ਹੈ, ਹੁਣ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਦੀ ਆ ਰਿਹਾ, ਇਹ ਸਿਆਸਤ ਇਸ ਲੈਵਲ ਤੱਕ ਚਲੇਗੀ ਕਿ ਇਹ ਜਿਹੜੀ ਧਾਰਮਿਕ ਚੀਜ਼ ਸੀਗੀ ਜਿਹਦੀ ਪਹਿਲਾਂ ਬੇਅਦਬੀ ਇਸ ਟਾਈਪ ਦੀ ਹੁੰਦੀ ਨਹੀਂ ਸੀ ਵੇਖੀ ਸੁਣੀ ਕਿਸੇ ਨੇ, ਉਹ ਕੁਛ ਜਿਹੜਾ ਜੀ ਉਹ ਹੋਈ, ਪੰਜਾਬ ਦੀ ਸਿਆਸਤ ਦੇ ਉੱਤੇ ਇਹਦਾ ਕੀ ਅਸਰ ਪਊਗਾ, ਇਹਦੇ ਉੱਤੇ ਅਸੀਂ ਗੱਲਬਾਤ ਜਿਹੜੀ ਹੈ ਜੀ ਉਹ ਕਰਾਂਗੇ ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਸਵਾਗਤ ਹੈ ਜੀ ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਫਾਇਰ ਲਾਈਨ ਦੇ ਵਿੱਚ। ਸਰਬਜੀਤ ਪੰਡੇਰ ਜੀ ਮੌਜੂਦ ਨੇ, ਜਰਨਲਿਸਟ ਨੇ, ਪੱਤਰਕਾਰ ਨੇ, ਪੰਜਾਬ ਦੇ ਵਿੱਚ ਜਾਂ ਇਸ ਪੂਰੇ ਖਿੱਤੇ ਦੇ ਵਿੱਚ ਜਿਹੜਾ ਜੀ ਪੰਜਾਬ ਹਰਿਆਣਾ ਹਿਮਾਚਲ ਜੀ ਦੇ ਵਿੱਚ ਆ ਜਾਂਦਾ, ਜਿਨ੍ਹਾਂ ਦੀ ਇਹਨਾਂ ਇਸ਼ੂਜ਼ ਦੇ ਉੱਤੇ ਬਹੁਤ ਪਕੜ ਹੈ ਔਰ ਲੰਬੇ ਸਮੇਂ ਤੋਂ ਇਸ ਖੇਤਰ ਦੇ ਵਿੱਚ ਨੇ, ਬਹੁਤ ਵੱਡੇ ਵੱਡੇ ਅਦਾਰਿਆਂ ਦੇ ਵਿੱਚ ਉਹਨਾਂ ਨੇ ਜਿਹੜਾ ਜੀ ਉਹ ਕੰਮ ਕੀਤਾ। ਪੰਡੇਰ ਸਾਹਿਬ, ਉਤਰਾਓ ਚੜਾਓ ਜਿਹੜੇ ਸਿਆਸੀ ਪਾਰਟੀਆਂ ਦੇ ਵਿੱਚ ਚੱਲਦੇ ਰਹਿੰਦੇ ਆ, ਜੇ ਇਸ ਦੌਰ ਦੇ ਵਿੱਚੋਂ ਅਕਾਲੀ ਦਲ ਜਿਹੜਾ ਜੀ ਉਹ ਇਸ ਵੇਲੇ ਮੌਜੂਦਾ ਲੰਘ ਰਿਹਾ, ਸ਼ਾਇਦ ਉਹਨੇ ਇੰਨਾ ਮਾੜਾ ਸਮਾਂ ਪਹਿਲਾਂ ਕਦੀ ਨਹੀਂ ਸੀ ਦੇਖਿਆ ਜੀ। ਨਹੀਂ ਜੀ, ਦੋ ਗੱਲਾਂ ਮੈਂ ਜਸਟ ਪੁਰਾਣਾ ਇਤਿਹਾਸ ਯਾਦ ਕਰਵਾਇਆ। ਪਹਿਲਾਂ ਤੁਸੀਂ ਕਹਿ ਰਹੇ ਬੇਅਦਬੀ, ਇਹੋ ਜਿਹੀ ਬੇਅਦਬੀ ਨਹੀਂ ਹੋਈ, ਬਟ ਜਦੋਂ ਤੁਹਾਨੂੰ ਯਾਦ ਹੋਣਾ ਅੱਤਵਾਦ ਦਾ ਦੌਰ ਉਦੋਂ ਵਾਲਾ, ਹਾਂਜੀ ਨਕੋਦਰ 'ਚ ਜਿਹੜੀ ਹੋਈ ਸੀ, ਨਹੀਂ ਨਹੀਂ ਅੱਤਵਾਦ ਦੇ ਨਕੋਦਰ ਤੋਂ ਪਹਿਲਾਂ ਦੀ ਗੱਲ ਕਰਦੇ ਜੀ, ਜਦੋਂ ਅੱਤਵਾਦ ਦਾ ਦੌਰ ਸੀ ਉਦੋਂ ਗ੍ਰੰਥ ਸਾਹਿਬ ਦੇ ਉੱਤੇ ਬੀੜੀ ਸਿੱਟਣੀ, ਮੰਦਰਾਂ 'ਚ ਪੂਛਾਂ ਸਿੱਟਣੀਆਂ, ਫਿਰ ਜੋ ਆਪਣਾ ਜਿਸ ਤਰ੍ਹਾਂ ਤੋੜਿਆ ਗਿਆ ਸੀ ਸਾਰੇ ਦਾ ਸਾਰਾ ਰੇਲਵੇ ਸਟੇਸ਼ਨ ਅੰਮ੍ਰਿਤਸਰ ਦਾ, ਔਰ ਉਹ ਵੀ ਇੰਸੀਡੈਂਟ ਸਾਰੇ ਹਾਲੇ ਵੀ ਵਾਈਟ ਪੇਪਰ, ਸ਼੍ਰੋਮਣੀ ਕਮੇਟੀ ਦਾ ਜਿਹੜਾ ਵਾਈਟ ਪੇਪਰ ਉਹ 'ਚ ਹੈਗੇ ਸਾਰੇ, ਉਹਦੇ 'ਚ ਹੈਗੇ ਆ। ਉਦੋਂ ਵੀ ਇਹ ਕੋਸ਼ਿਸ਼, ਔਰ ਉਦੋਂ ਪੰਜਾਬ ਨੇ ਬਹੁਤ ਬੁਰੀ ਤਰ੍ਹਾਂ ਰਿਐਕਟ ਕੀਤਾ ਸੀ। ਆਈ ਥਿੰਕ ਉਹ ਜਿਹੜਾ ਸ਼ਰਾਰਤੀ ਐਲੀਮੈਂਟ ਆ ਉਹਨਾਂ ਨੇ ਸੋਚਿਆ ਸੀ ਵੀ ਇਹ ਹੋਊਗਾ, ਬਟ ਪੰਜਾਬ ਦੇ ਲੋਕ ਬਹੁਤ ਉਸ ਦੌਰ ਉਹਨਾਂ ਨੇ ਲੈਸਨ ਬਹੁਤ ਸਿੱਖੇ, ਪ੍ਰਵੋਕ ਨਹੀਂ ਹੋ ਰਹੇ ਕਿਸੇ ਗੱਲ ਨਾਲ, ਪ੍ਰਵੋਕ ਨਹੀਂ ਉਹਨਾਂ ਨੇ ਪ੍ਰਵੋਕ, ਇਹ ਪੰਜਾਬ ਦੇ ਲੋਕਾਂ ਦੀ ਸਿਫਤ ਕਰਨੀ ਬਣਦੀ ਹੈ। ਬੇਸ਼ੱਕ ਲੋਕ ਕਈ ਇੱਥੇ ਤੱਕ ਵੀ ਆ ਜਾਂਦੇ ਵੀ ਤੁਸੀਂ ਤੁਹਾਡੇ ਬਿਨ ਮਰਦ ਹੋ ਗਏ ਜੀ, ਫਲਾਨੇ ਹੋ ਗਏ, ਤੁਹਾਡੇ ਗੁਰੂ ਨਾਲ ਇੰਝ ਹੋ ਗਿਆ ਵੀ, ਬਟ ਲੋਕਾਂ ਨੇ ਬਿਲਕੁਲ ਉਹ ਜਿਹੜੀ ਹੈਗੀ ਆ ਜਿਹੜਾ ਦਰਦ ਹੈ ਉਹ ਆਪਣਾ ਜਜ਼ਬ ਪੀਤਾ,
उन्होंने इस एस्केलेट होने नहीं दिता। इन एक पोलिटिकल एक लैवल पोलिटिकल होया बट वो सरकार के खिलाफ है गया कम्यूनल इशू फ्लेयर अप नहीं बनया और ये पंजाब के लोगों को आई थिंक विधाई देनी बनती है। हिंदुस्तान होर कि नहीं होंगे तुम अजक देखो लिंच मॉब सारे देश भजे फिरते हैं पंजाब चाहिए कुछ कुछ नहीं हो गऊ रखे एक बार उठे से सारे दबते होया नहीं मुड़ के नहीं हो नहीं पंजाब नहीं हो सो ए जी इशूज़ ने इन्हों आप रखिए इस पोलीटल पार्टीज को समझना चाहिए। अकाली दल का इदू भी माड़ा हाल से कि मैं याद है कि बादल साहब की पार्टी से शायद 6% वोट रह गई और बादल साहब न घरे बिठाता से उन्होंने एक बार जो सिमरजीत सिंह मान हो रही है हाँ जी 6% वोट रह गई थी। उस तो बाद बरनाला साहब ने भी घरे बिठाता से जो उन्होंने राजीव गांधी समझौता करके जी घरे बिठाता से सो उतो वापस आए। सो पोलीटिकली मैं किसी पोलीटिकल पार्टी को कभी राइट ऑफ नहीं करता तो किसी पोलीटिकल थॉट नू नहीं करता क्योंकि वह कंपीट करता रहा और जिनी देर तक लोगों की जहन दे विच कितने ना कितने घर करी बैठा वा चाहे छोटा जा फ्रैक्शन दे विच होवे वह चलता ही रहा। सो जिहड़ा ये इशू है इस वेले जिहड़ा आपां फिर उत्थे आ जाइए जिहड़ा जस्टिस रणजीत सिंह कमिशन की जिहड़ी रिपोर्ट आई है इहदे उत्ते क्योंकि आफ्टर आल हर चीज़ के पिछे जिहड़ियां पोलीटिकल पार्टियां ने उन्होंने वोटां गिणनियां ने किन्नियां मेरियां घटदियां ते किन्नियां मेरियां इहदे नाल जुड़दियां। हाँ इन्ना जरूर है कि अजकल जिहड़े आ जी वह परसनल रिलेशन भी बहुत जिहड़ा जी वो काम कर रहे हैं कि किनू बचाउणा किनू जिहड़ा जी रखना चाहे वह विरोधी धिर दा ही क्यों ना होवे इहदे विचों तुहानूं लगदा है कि पोलीटिकल लाहा लैण दे चक्कर दे विच किते रुलता नहीं जाऊगा सारा कुछ। पोलीटिकल लाहा लैणा तां मुश्किल है क्योंकि जिहड़ा पंजाब दा जिहड़ा डोमिनेंट इशू है वह सर्वाइवल इशू है। जिस तरह पंजाब दे विच तुसीं मैं इहनूं बहुत देर दा मैं इह इशू मेरे दिल दे नाल वाजपाई जी हुण चले गए उन्होंने भी एसोसीएटेड से वो जी पंजाब के किसानों खुदकुशी जोड़ा वो इशू है कल ओ मुद्दा नहीं है। मुद्दा है पंजाब का जोड़ा आम आदमी वह सर्वाइवल किस तरह वो सर्वाइवल मोड बेसिक सबसिस्टेंस मोड से नॉर्मल आदमी आ चुका जोड़ा पंजाब एक खुशहाल या लिविंग लाइफ किंग साइज की एक जी एक प्रैक्टिस उतो बेसिक सबसिस्टेंस से आ गया एक और टोटल पंजाब दे विच मैं कई बार कई प्रोग्राम थ्रू कहा कि टोटल पंजाब एक डिप्रैशन का माहौल है खुदकुशियाँ एक ड्रग्स दूसरिया फीमेल इन्फेंटिसाइड है पंजाबियों ने जी वायलेंस है वह इंटरनलाइज की हुई सो हुण पोलिटिकल पार्टियां वास्ते यह एक खतरे की घंटी है कि जिहड़ी बंदूक अपने वल की हुई है लोगों ने जिहड़ी वायलेंस अपने हिंसा अपने आप से कर रहे हैं जे डायरेक्शन चेंज करती बाहर फिर कढ ली फिर की होना। सो ऐसे जिहड़े इशूज़ ने यह स्पार्क ऑफ जरूर कर दिया इहदा पोलिटिकल लाहा इहदियां वोटां आउण यह नहीं मैनूं पता यह क्योंकि कलू वोटा हाले बहुत 2019 दी होर ने क्योंकि हाले बीजेपी और बीजेपी का भी तंत्र ऑन है ना कला कैप्टन अमरिंदर सिंह या कांग्रेस का तंत्र तो पंजाब हो सकता बी उन्होंने को सियासत है उन्होंने को स्टेट पावर उत्थे उदू वड्डी पावर बैठी है उन्होंने की करना क्योंकि गल मुद्दे की तो साड़ी पॉलिटिक्स जी है उस पर आँदी नहीं उन्होंने जोड़ा जे लोगों का जोड़ा जहन दे विच कोई मुद्दा राइज कर रहा है ਉਹਨੂੰ ਹੈਗਾ ਜਿਹਨੂੰ ਕਹਿੰਦੇ ਟੋਰਪੀਡੋ ਕਿਵੇਂ ਕੀਤਾ ਜਾਵੇ ਉਹਨੂੰ ਕਿਸ ਤਰ੍ਹਾਂ ਉਹਦੇ ਤੋਂ ਲੋਕਾਂ ਦੀ ਅਟੈਂਸ਼ਨ ਕਿਸ ਤਰ੍ਹਾਂ ਡਾਈਵਰਟ ਕੀਤੀ ਜਾਵੇ ਉਹਦੇ ਵਾਲੇ ਪਾਸੇ ਬਹੁਤ ਜ਼ਿਆਦਾ ਜ਼ੋਰ ਲੱਗਦਾ। ਪੰਦੇਰ ਸਾਹਿਬ ਤੁਸੀਂ ਉਸ ਪਾਸੇ ਵੱਲ ਲੈ ਕੇ ਗੱਲ ਕਿਸਾਨ ਜਿਹੜੇ ਦੀ ਉਹ ਆ ਜਾਂਦੇ ਆ ਰੇਲਵੇ ਲਾਈਨਾਂ ਦੇ ਉੱਤੇ ਫਿਰ ਉਹਦੇ ਵਿੱਚੋਂ ਸਰਸੇ ਵਾਲੇ ਨੂੰ ਮਾਫ਼ੀ ਹੋ ਜਾਂਦੀ ਹੈ ਉਹਦਾ ਰਿਐਕਸ਼ਨ ਆਉਂਦਾ ਫਿਰ ਉਹ ਵਾਪਸ ਲੈ ਲਈ ਜਾਂਦੀ ਹੈ ਮਾਫ਼ੀ ਫਿਰ ਹੋਰ ਰਿਐਕਸ਼ਨ ਆਉਂਦਾ ਫਿਰ ਇਹ ਘਟਨਾਵਾਂ ਜਿਹੜੀਆਂ ਜੇ ਵਾਪਰਦੀਆਂ ਤੁਸੀਂ ਮਤਲਬ ਕਿ ਸੰਭਾਵੀ ਰੂਪ ਦੇ ਵਿੱਚ ਇਸ਼ਾਰਾ ਕਿਸੇ ਇਸ ਪਾਸੇ ਵੱਲ ਨੂੰ ਕਰ ਰਹੇ ਹੋ ਕੋਈ ਹੋਰ ਚੀਜ਼ ਨਾ ਉਭਾਰ ਦਿੱਤੀ ਜਾਵੇ ਤਾਂ ਕਿ ਇਹ ਦੱਬੀ ਜਾਵੇ। ਬਿਲਕੁਲ ਬਿਲਕੁਲ ਹੁੰਦਾ ਹੀ ਹੈ ਤੁਸੀਂ ਟਰੈਕ ਰਿਕਾਰਡ ਦੇਖੋ ਤੁਸੀਂ ਜੇ ਆਪਾਂ ਸਿਰਫ ਆਪਣੇ ਅਖਬਾਰਾਂ ਦੀ ਪੁਰਾਣੀ ਸਾਡੀ ਵੀ ਮੈਮਰੀ ਸ਼ਾਰਟ ਹੋ ਜਾਂਦੀ ਹੈ ਲੋਕਾਂ ਦੀ ਅਸੀਂ ਜੇ ਅਖਬਾਰਾਂ ਦੀ ਹਿਸਟਰੀ ਉਹ ਦੇਖਣੀ ਸ਼ੁਰੂ ਕਰੀਏ ਅੱਗੇ ਨਾ ਪੰਨੂ ਸਾਹਿਬ ਹੁਣ ਤਾਂ ਉਹ ਜਿਹੜਾ ਹੈਗਾ ਇੱਕ ਪ੍ਰੈਕਟਿਸ ਹਟ ਗਈ ਅੱਗੇ ਜਦੋਂ ਵੀ ਸਾਲ ਖਤਮ ਹੁੰਦਾ ਸੀ ਨਾ ਡਿਸੰਬਰ 15 ਨੂੰ ਆ ਕੇ ਤੁਹਾਡਾ ਨਿਊਜ਼ ਐਡੀਟਰ ਜਾਂ ਐਡੀਟਰ ਦੀ ਇੱਕ ਮੈਸੇਜ ਆਉਂਦਾ ਸੀ ਵੀ ਈਅਰ ਰਾਊਂਡਰ ਭੇਜੋ ਉਹ ਈਅਰ ਰਾਊਂਡਰ ਤੁਹਾਨੂੰ ਨਾ ਇੱਕ ਉਹ ਸਾਂਭ ਕੇ ਰੱਖੇ ਹੁੰਦੇ ਸੀ ਵੀ ਉਹ ਜਿਹੜਾ ਜਰਨਲਿਸਟ ਹੁੰਦਾ ਸੀ ਨਾ ਉਹ ਜਿਹੜੇ ਸਿਆਣੇ ਜਰਨਲਿਸਟ ਹੁੰਦੇ ਸੀ ਔਰਗਨਾਈਜ਼ ਜਰਨਲਿਸਟ ਉਹ ਆਪਣੀ ਡਾਇਰੀ ਦੇ ਵਿੱਚ ਨਾਲ ਲਿਖੀ ਜਾਂਦੇ ਸੀ ਫਿਰ ਜੇ ਤੁਸੀਂ ਉਹ ਈਅਰ ਰਾਊਂਡਰ ਇਹ ਚੱਕ ਕੇ ਦੇਖਣੇ ਸ਼ੁਰੂ ਕਰਦੇ ਤੁਹਾਨੂੰ ਪਤਾ ਲੱਗਦਾ ਵੀ ਕਿਸ ਤਰ੍ਹਾਂ ਜਿਹੜੀ ਸਿਆਸਤ ਹੈ ਉਹ ਜਿਹੜਾ ਐਕਚੁਅਲ ਇਸ਼ੂ ਹੁੰਦੇ ਆ ਉਸ ਤੋਂ ਭਟਕਾਉਣ ਦੀ ਕੋਸ਼ਿਸ਼ ਕਰਦੀ ਹੈ ਵੀ ਤੁਸੀਂ ਇੱਧਰ ਇੱਥੋਂ ਹਟੋ ਵੀ ਕਿਉਂਕਿ ਉੱਥੇ ਐਗਜੈਕਟਲੀ ਉੱਥੇ ਜਵਾਬ ਨਹੀਂ ਹੁੰਦੇ ਹੁਣ ਜਿਹੜਾ ਜਿਹੜਾ ਐਗਰੀਕਲਚਰ ਦਾ ਜਿਹੜਾ ਇਸ਼ੂ ਆ ਜਿਹਦੇ 'ਤੇ ਕਿਸਾਨ ਖੁਦਕੁਸ਼ੀਆਂ ਕਰਨ 'ਤੇ ਮਜਬੂਰ ਹੋ ਗਿਆ ਪਹਿਲਾਂ ਤਾਂ ਇੰਡੀਅਨ ਸਾਡੀ ਜਿਹੜੀ ਸੀਗੀ ਸਿਆਸਤ ਇਹਨੂੰ ਮੰਨਣ ਨੂੰ ਤਿਆਰ ਨਹੀਂ ਸੀ ਮੈਨੂੰ ਯਾਦ ਹੈ ਜੀ ਰਾਜਾ ਸਾਂਸੀ ਏਅਰਪੋਰਟ ਦੇ ਉੱਤੇ ਬਾਦਲ ਸਾਹਿਬ ਔਰ ਅਟਲ ਬਿਹਾਰੀ ਵਾਜਪੇਈ ਨੇ ਮੇਰੇ ਠਿੱਠ ਕੀਤਾ
ਮੈਨੂੰ ਕਿਹਾ ਜੀ ਵਾਜਪਾਈ ਨੇ ਮੈਨੂੰ ਕਿਹਾ ਜੀ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਖੁਦਕੁਸ਼ੀਆਂ ਹੋ ਰਹੀਆਂ ਨੇ ਵੀ ਤੁਹਾਡੀ ਐਗਰੀਕਲਚਰ ਪਾਲਿਸੀ ਚੇਂਜ ਹੋਊਗੀ ਉਹਨਾਂ ਨੇ ਕਿਹਾ ਉਹਨਾਂ ਨੇ ਮੈਨੂੰ ਜਵਾਬ ਦਿੱਤਾ ਕਿ ਜਿਹੜਾ ਪੰਜਾਬ ਦਾ ਕਿਸਾਨ ਹੈ ਜੇ ਆਈ ਤੇ ਆਇਆ ਤਾਂ ਮਾਰੂਗਾ ਇੰਝ ਨਹੀਂ ਮਰਦਾ ਤੇ ਮੰਨੇ ਹੀ ਨਹੀਂ ਇਸ ਗੱਲ ਨੂੰ ਔਰ ਠਿੱਠ ਕੀਤਾ ਸਾਰੇ ਜਣੇ ਹੱਸੇ ਵੀ ਸਾਡੇ ਪੱਤਰਕਾਰ ਸਾਥੀ ਵੀ ਮੈਨੂੰ ਹੱਸੇ ਮੈਨੂੰ ਮਜ਼ਾਕ ਕਰਨਾ ਪਿਆ ਤੈਨੂੰ ਤਾਂ ਕਹਿੰਦੇ ਖੁਦਕੁਸ਼ੀਆਂ ਦੇਖਦੀ ਹੁਣ ਸਾਰਿਆਂ ਨੂੰ ਦੇਖਦੀਆਂ ਉਹ ਅਸਲੀਅਤ ਸਾਹਮਣੇ ਆਈ ਬਟ ਉਸ ਨੂੰ ਬਹੁਤ 20 ਸਾਲ ਲੱਗੇ ਉਸ ਗੱਲ ਨੂੰ ਆ ਕੇ ਨਾ ਸੈਂਟਰ ਸਟੇਜ 'ਤੇ ਲਿਆਉਣ ਨੂੰ ਇੰਨੇ ਹੀ ਉਸ ਗੱਲ ਨੂੰ ਜਿਹੜੇ ਹੈਗੇ ਡਾਈਵਰਟ ਕਰਨ ਦੀ ਕਪੈਸਿਟੀ ਹੈ ਅਤੇ ਜਾਂ ਲੋਕਾਂ ਦਾ ਇੰਨਾ ਨੁਕਸਾਨ ਹੋਣ ਤੋਂ ਬਾਅਦ ਫਿਰ ਸੋਚਣ 'ਤੇ ਮਜਬੂਰ ਹੁੰਦੇ ਨੇ ਵੀ ਹਾਂਜੀ ਜਿਹੜੇ ਇਹ ਲੋਕ ਨੇ ਇਹਨਾਂ ਨੇ ਕੱਲ੍ਹ ਨੂੰ ਤਾਂ ਫਿਰ ਵੋਟਾਂ ਵੀ ਤਾਂ ਪਾਉਣਾ ਜਿਹੜੇ ਖੁਦਕੁਸ਼ੀਆਂ ਕਰਨ ਲੱਗ ਪਏ ਹੁਣ ਪਤਾ ਨਹੀਂ ਕੱਲ੍ਹ ਨੂੰ ਕੀ ਕਰਨਗੇ ਸੋ ਸਾਡੀ ਜਿਹੜੀ ਸਿਆਸਤ ਹੈ ਜਾਂ ਜਿਹੜੀ ਸਾਡਾ ਸੋਸ਼ਲ ਸੈਟਅਪ ਹੈ ਜਿਹਦੇ ਵਿੱਚ ਡਿਬੇਟ ਜਾਂ ਡਿਸਕਸ਼ਨ ਬਿਲਕੁਲ ਮਨਫੀ ਹੈ ਉਹਦੇ ਵਿੱਚ ਉਹਦੀ ਇਹ ਪ੍ਰੋਬਲਮ ਜਦੋਂ ਅਸੀਂ ਡਿਬੇਟ ਕਰਨ ਨੂੰ ਤਿਆਰ ਨਹੀਂ ਇਸ਼ੂ ਨੂੰ ਡਿਸਕਸ ਕਰਨ ਨੂੰ ਤਿਆਰ ਨਹੀਂ ਹੁਣ ਇੰਨਾ ਪੰਜਾਬ ਦਾ ਉਸ ਦੌਰ 'ਚ ਨੁਕਸਾਨ ਹੋਇਆ ਅਸੀਂ ਉਸ ਨੂੰ ਵੀ ਐਨਾਲਾਈਜ਼ ਕਰਨ ਨੂੰ ਤਿਆਰ ਨਹੀਂ ਕਰਨਗੇ ਤਕਰੀਬਨ ਪੰਦੇਰ ਸਾਹਿਬ ਜਿਹੜਾ ਇਸ ਵੇਲੇ ਮੌਜੂਦਾ ਜਿਹੜੇ ਤੁਸੀਂ ਗੱਲ ਕਰਦੇ ਕਿ ਲੋਕ ਜਿਹੜੇ ਬੈਠੇ ਆ ਹਰ ਬੰਦਾ ਪੱਤਰਕਾਰ ਆ ਉਹਦੇ ਉੱਤੇ ਉਹ ਪਿਛਲੇ ਮੈਂ ਤਕਰੀਬਨ 2 ਹਫ਼ਤਿਆਂ ਤੋਂ ਇਹ ਨੋਟਿਸ ਜਿਹੜਾ ਜੀ ਉਹ ਕਰ ਰਿਹਾ ਮੈਂ ਕੰਟੀਨਿਊਸ ਬੋਲ ਵੀ ਰਿਹਾ ਹਰੇਕ ਰੇਡੀਓ 'ਤੇ ਜਿੱਥੇ ਵੀ ਗੱਲ ਹੁੰਦੀ ਆ ਲੋਕ ਇਸ ਇਸ਼ੂ ਦੇ ਉੱਤੇ ਗੱਲ ਹੀ ਕਰਨ ਨੂੰ ਤਿਆਰ ਨੀਗੇ ਆਹ ਜਿਹੜੀ ਤੁਸੀਂ ਦੇਖਣ ਕਮਿਸ਼ਨ ਰਿਪੋਰਟ ਵਾਲੀ ਜਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲੋਕ ਇਹਨੂੰ ਤੁਹਾਨੂੰ ਲੱਗਦਾ ਕਿ ਉਹ ਸ਼ਾਰਟ ਮੈਮਰੀ ਉਹ ਆ ਗਿਆ ਜੀ ਇਹਦੇ 'ਚ ਜਾਂ ਖਹਿਰਾ ਵਿਵਾਦ ਅਤੇ ਮਾਨਵਵਾਦ ਉਹ ਡਰ ਵੀ ਹੈ ਡਰ ਇੱਕ ਡਰ ਵੀ ਹੈ ਵੀ ਜੇ ਅਸੀਂ ਇਸ ਦੇ ਉੱਤੇ ਇਸ਼ੂ ਦੇ ਉੱਤੇ ਕਿਤੇ ਗੱਲ ਵੱਧ ਨਾ ਜਾਵੇ ਬਈ ਸਪੈਸ਼ਲੀ ਤੁਸੀਂ ਖਹਿਰਾ ਔਰ ਮਾਨ ਵਿਵਾਦ ਦੇ ਉੱਤੇ ਤਾਂ ਲੋਕ ਖੁੱਲ੍ਹ ਕੇ ਬੋਲੇ ਕਿਉਂਕਿ ਉਹਦੇ ਨਾਲ ਇਹ ਪਤਾ ਵੀ ਇਹਦੇ ਨਾਲ ਫਸਾਦ ਨਹੀਂ ਹੋਣਾ ਹੁਣ ਜਿਹੜਾ ਰਿਲੀਜੀਅਸ ਇਸ਼ੂ ਆ ਉਹਦੀ ਇੱਕ ਮੈਮਰੀ ਹੈ ਇੱਕ ਮਾੜੀ ਮੈਮਰੀ ਹੈ ਵੀ ਰਿਲੀਜੀਅਸ ਇਸ਼ੂ ਨੂੰ ਡਿਸਟੋਰਟ ਕਰਕੇ ਉਹਦੇ ਨਾਲ ਸਾਡਾ ਹੋਇਆ ਕੀ ਸਾਨੂੰ ਇੰਨਾ ਨੁਕਸਾਨ ਝੱਲਣਾ ਪਿਆ ਔਰ ਉਹਦੇ ਉੱਤੇ ਬੇਸ਼ੱਕ ਸਾਡੀ ਮੈਮਰੀ ਇਹ ਵੀ ਹੈਗੀ ਹੈ ਕਿ ਐਮਰਜੈਂਸੀ ਨੂੰ ਪ੍ਰੋਟੈਸਟ ਕਰਨ ਵਾਸਤੇ ਉਹ ਸਾਰਾ ਇਸ਼ੂ ਬਣਿਆ ਬਟ ਫਿਰ ਵੀ ਲੋਕ ਜਿਹੜੇ ਹੈਗੇ ਸਿਆਸਤ ਪੰਜਾਬ ਦਾ ਜਿਹੜਾ ਉਹ ਬੜੀ ਜਿਹੜੀ ਕਮਾਲ ਦੀ ਗੱਲ ਹੈ ਕਿ ਪੰਜਾਬ ਦੇ ਲੋਕ ਸਿਆਸਤ ਨਾਲ ਉਹਦੇ 'ਚ ਇੰਟਰਸਟ ਬੜਾ ਉਹਦੇ ਵਿੱਚ ਜਿਹੜੀ ਹੈਗੀ ਹੈ ਪੈਰੀਫਰਲ ਇਸ਼ੂਜ਼ ਨੂੰ ਡਿਸਕਸ ਕਰਨਾ ਸਾਨੂੰ ਵੀ ਖਹਿਰਾ ਅਤੇ ਮਾਨ ਜਿਹੜੇ ਹੈਗੇ ਆਪਸ 'ਚ ਭਗਵੰਤ ਮਾਨ ਆਪਸ 'ਚ ਜਿਹੜੇ ਹੈਗੇ ਆ ਖੈਬੜ ਪਏ ਉਹਦੇ ਉੱਤੇ ਅਸੀਂ ਡਿਸਕਸ ਕਰੀ ਜਾਵਾਂਗੇ ਪਰ ਕਿਸਾਨ ਜਿਹੜਾ ਹੈਗਾ ਖੁਦਕੁਸ਼ੀਆਂ ਕਰ ਰਿਹਾ ਉਹਦੇ 'ਤੇ ਅਸੀਂ ਵੀ ਐਗਰੀਕਲਚਰ ਸਾਡਾ ਕਿੱਧਰ ਨੂੰ ਜਾ ਰਿਹਾ ਵੀ ਅਸੀਂ ਜਾਂ ਕੋਈ ਉਹਦੀ ਕੰਜ਼ਮਪਸ਼ਨ ਜਿਹੜੀ ਸਾਨੂੰ ਇੱਕ ਕੰਜ਼ਿਊਮਰ ਸੁਸਾਇਟੀ ਬਣਾਇਆ ਜਾ ਰਿਹਾ ਧੱਕੇ ਦੇ ਨਾਲ ਸਾਨੂੰ ਕੰਜ਼ਿਊਮਰਿਜ਼ਮ ਵਿੱਚ ਤੁਹਾਨੂੰ ਧੱਕਿਆ ਜਾ ਰਿਹਾ ਔਰ ਜੋ ਸਾਡੀ ਅੱਜ ਹਾਲਤ ਆ ਉਹ ਇਸ ਲਈ ਹੈ ਕਿਉਂਕਿ ਸਾਡੇ ਕੋਲ ਪੰਜਾਬ ਉਸ ਵੇਲੇ ਕੈਪੀਟਲ ਸਰਪਲਸ ਸੀ ਸੋ ਦੁਨੀਆ ਭਰ ਦੀਆਂ ਜਿਹੜੀਆਂ ਮਲਟੀਨੈਸ਼ਨਲ ਕੰਪਨੀਜ਼ ਨੇ ਉਹਨਾਂ ਨੇ ਆ ਕੇ ਕੰਜ਼ਿਊਮਰਿਜ਼ਮ ਸਾਡੇ ਉੱਤੇ ਥੋਪਿਆ ਅਤੇ ਉਹ ਅਸੀਂ ਉਸ ਨੂੰ ਵੀ ਡਿਸਕਸ ਕਰਨ ਨੂੰ ਤਿਆਰ ਨਹੀਂ ਔਰ ਜੇ ਕੋਈ ਗੰਭੀਰ ਜਿਹੜੇ ਨੇ ਉਧਰ ਨੂੰ ਅਸੀਂ ਜਾਂਦੇ ਅਸੀਂ ਮਤਲਬ ਕਿ ਤੁਹਾਨੂੰ ਨਹੀਂ ਲੱਗਦਾ ਮੈਂ ਇੱਕ ਲਫ਼ਜ਼ ਵਰਤਦਾ ਹੁੰਦਾ ਕਿ ਤਮਾਸ਼ਬੀਨ ਅਸੀਂ ਤਮਾਸ਼ਬੀਨ ਬਣ ਗਏ ਬਿਲਕੁਲ ਮਦਾਰੀ ਦਾ ਸ਼ੋਅ ਮਦਾਰੀ ਦਾ ਸ਼ੋਅ ਡੁਗਡੁਗੀ ਜਿਹੜੀ ਉਹ ਰਿਚ ਕਿੰਨਾ ਕੁ ਨੱਚਦਾ ਉਹੀ ਦੇਖਦੇ ਉਹੀ ਦੇਖਦੇ ਪਦੇਰ ਸਾਹਿਬ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਜੀ ਮੈਂ ਉਹਨਾਂ ਤੋਂ ਜਿਹੜੇ ਲਾਸਟ ਸੈਗਮੈਂਟ ਦੇ ਵਿੱਚ ਜਾਣਨਾ ਚਾਹੂੰਗਾ ਕਿ ਉਹਨਾਂ ਦੀ ਨਜ਼ਰ ਦੇ ਵਿੱਚ ਅਸੀਂ ਸੰਭਾਵੀ ਰੂਪ ਦੇ ਵਿੱਚ ਪੰਜਾਬ ਕਿਹੋ ਜਿਹਾ ਜਿਹੜਾ ਜੀ ਉਹ ਦੇਖ ਰਹੇ ਹਾਂ ਕਿਹੋ ਜਿਹਾ ਪੰਜਾਬ ਹੋਊਗਾ ਵੋਟ ਬੈਂਕ ਤਾਂ ਜਾ ਰਿਹਾ ਜੀ ਵਿਦੇਸ਼ਾਂ ਨੂੰ ਜਾ ਰਿਹਾ ਜਿਨ੍ਹਾਂ ਨੇ ਕੱਲ੍ਹ ਨੂੰ ਆਫਿਸਰ ਬਣਨਾ ਹੈ ਜਿਨ੍ਹਾਂ ਨੇ ਸਾਰਾ ਢਾਂਚਾ ਸੰਭਾਲਣਾ ਉਹ ਤਾਂ ਗਏ ਇੱਥੋਂ ਜਿਹੜਾ ਜੀ ਉਹ ਆਲਮੋਸਟ ਕੂਚ ਕਰ ਗਏ ਰਹਿੰਦੇ ਖੁੰਦੇ ਜਿਹੜੇ ਉਹ ਕਰ ਜਾਣੇ ਆ ਫਿਰ ਕਿਹੋ ਜਿਹਾ ਪੰਜਾਬ ਜਿਹੜਾ ਜੀ ਉਹ ਹੋਊਗਾ ਮਸਾਣਾ ਦੀ ਰਾਜਨੀਤੀ ਜਿਹੜੀ ਆ ਜੀ ਉਹ ਹੋਊਗੀ ਜਿਹੜੇ ਸ਼ਮਸ਼ਾਨ ਘਾਟ ਦੀ ਰਾਜਨੀਤੀ ਉਹ ਹੀ ਰਹਿ ਜਾਣੀ ਹੈ ਪਧੇਰ ਸਾਹਿਬ ਨੇ ਜ਼ਿਕਰ ਕੀਤਾ ਕਿ ਅਸੀਂ ਗੱਲ ਕਰਨ ਨੂੰ ਤਿਆਰ ਨਹੀਂ ਖੁਦਕੁਸ਼ੀਆਂ ਦੇ ਉੱਤੇ ਅੱਜ ਵੀ ਪੰਜਾਬ ਦੇ ਵਿੱਚ ਓਵਰਡੋਜ਼ ਨਾਲ ਕੰਟੀਨਿਊਜ਼ ਉਸੇ ਤਰੀਕੇ ਨਾਲ ਡੈਥ 2 ਜਿਹੜੀਆਂ ਰੋਜ਼ ਹੋ ਰਹੀਆਂ ਨੇ ਲੋਕ ਭੁੱਲ ਭੁਲਾ ਗਏ ਜੀ ਇੱਕ ਛੋਟੀ ਜਿਹੀ ਬ੍ਰੇਕ ਉਸ ਤੋਂ ਬਾਅਦ ਵਾਪਸ ਪਰਤ ਰਹੇ ਹਾਂ ਸਵਾਗਤ ਹੈ ਜੀ ਇੱਕ ਵਾਰੀ ਫਿਰ ਤੁਹਾਡਾ ਫਾਇਰ ਲਾਈਨ ਦੇ ਵਿੱਚ ਬ੍ਰੇਕ ਤੋਂ ਬਾਅਦ ਸਰਬਜੀਤ ਪੰਧੇਰ ਜੀ ਸਾਡੇ ਨਾਲ ਅੱਜ ਫਾਇਰ ਲਾਈਨ ਦੇ ਵਿੱਚ ਮੌਜੂਦ ਨੇ ਔਰ ਜਿਹੜਾ ਪੁਆਇੰਟ ਹੈ ਜੀ ਮੇਨ ਉਹ ਹੈ ਜਸਟਿਸ ਰਣਜੀਤ ਸਿੰਘ ਹੋਰਾਂ ਦੇ ਕਮਿਸ਼ਨ ਦੀ ਆਈ ਰਿਪੋਰਟ ਅਤੇ ਇਹਦੇ ਪੈਣ ਵਾਲੇ ਪ੍ਰਭਾਵ ਕਿਉਂਕਿ ਆਉਂਦੇ ਦਿਨਾਂ ਦੇ ਦੌਰਾਨ 2 ਦਿਨ ਦਾ ਵਿਧਾਨ ਸਭਾ ਦਾ ਸੈਸ਼ਨ ਹੈ ਬਾਕੀ ਦਿਨ ਤਾਂ ਛੁੱਟੀਆਂ ਹੀ ਨੇ ਉਹਦੇ ਦੌਰਾਨ ਕੀ ਕੁਛ ਹੋਊਗਾ ਜਿਵੇਂ ਪੰਧੇਰ ਸਾਹਿਬ ਨੇ ਕਿਹਾ ਕਿ ਇਹਦੇ ਉੱਤੇ ਡਿਸਕਸ਼ਨ ਜਿਹੜੀ ਆ ਜੀ ਉਹ ਬੜੀ ਜ਼ਰੂਰੀ ਆ ਉਹਦੇ ਵਿੱਚੋਂ ਕੀ ਨਿਕਲਦਾ ਉਹ ਬਾਅਦ ਵਾਲੀ ਗੱਲ ਹੈ ਰਿੜਕੋ ਤਾਂ ਸਹੀ ਨਾ ਜੇ ਰਿੜਕੋਗੇ ਤਾਂ ਉਹਦੇ ਵਿੱਚੋਂ ਜਿਹੜਾ ਜੀ ਉਹ ਨਿਕਲੂਗਾ ਹੋਣਾ ਤਾਂ ਇਹ ਚਾਹੀਦਾ ਕਿ ਇਹਦੀ ਲਾਈਵ ਜਿਹੜਾ ਜੀ ਉਹ ਟੈਲੀਕਾਸਟ ਹੋਵੇ ਜਿਵੇਂ ਪੰਧੇਰ ਸਾਹਿਬ ਨੇ ਕਿਹਾ ਕਿ ਇਹ ਰਿਪੋਰਟ ਜਿਹੜੀ ਆ ਚਲੋ ਪੂਰੀ ਰਿਪੋਰਟ ਤਾਂ ਪੋਸੀਬਲ ਨਹੀਂ ਆ ਜਿੰਨੇ ਉਹ ਸਫੇ ਨੇ ਇੰਨੇ ਤਾਂ ਪੇਪਰ ਵੰਡਣੇ ਪਰ ਉਹਦੇ ਕੁਛ ਪੁਆਇੰਟ ਜਿਹੜੇ ਨੇ ਉਹ ਪੰਚਾਇਤਾਂ ਤੱਕ ਪਹੁੰਚਣੇ ਚਾਹੀਦੇ ਬਹੁਤ ਵਧੀਆ ਉਹਨਾਂ ਦਾ ਜਿਹੜਾ ਜੀ ਉਹ ਪੁਆਇੰਟ ਹੈ ਜਿੱਥੋਂ ਗੱਲ ਸਟਾਰਟ ਹੁੰਦੀ ਆ ਪੰਚਾਇਤੀ ਚੋਣਾਂ ਵੀ ਜਿਹੜੀਆਂ ਜੀ ਆਉਣ ਵਾਲੀਆਂ ਨੇ
ਤਾਂ ਕਿ ਪੰਚਾਇਤਾਂ ਕਮ ਸੇ ਕਮ ਅੱਗੇ ਤੋਂ ਜਿਹੜੀਆਂ ਨੇ ਇਹ ਸੁਚੇਤ ਹੋਣ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਕਿਸੇ ਪਿੰਡ ਦੇ ਵਿੱਚ ਕਿਸੇ ਕਸਬੇ ਦੇ ਵਿੱਚ ਜਿਹੜੀ ਉਹ ਵਾਪਰੇ ਨਾ। ਪੰਡਿਤ ਸਾਹਿਬ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਜੀ ਉਹ ਆਪਣੇ ਬੱਚੇ ਬਾਹਰ ਜਾ ਰਹੇ ਨੇ ਜਿਨ੍ਹਾਂ ਨੇ ਕੱਲ੍ਹ ਨੂੰ IAS ਬਣਨਾ, IPS ਬਣਨਾ, ਹਾਂਜੀ PPS ਬਣਨਾ ਜਾਂ ਡਾਕਟਰ ਬਣਨਾ, ਇੰਜੀਨੀਅਰ ਬਣਨਾ, ਉਹ ਤਾਂ ਸਾਰੇ ਗਏ। ਇਹ ਤਾਂ ਬ੍ਰੇਨ ਡਰੇਨ ਹੋ ਗਿਆ, ਮਨੀ ਡਰੇਨ ਹੋਣੀ ਜਿਹੜੀ ਦੀ ਉਹ ਸ਼ੁਰੂ ਹੋ ਗਈ। ਅੱਜ ਮੇਰਾ ਖਿਆਲ ਮੌਕਾ ਲੱਗੇ ਜੇ ਜ਼ਮੀਨਾਂ ਦੇ ਭਾਅ ਮਿਲਣ ਤਾਂ ਬਹੁਤੇ ਵੇਚ ਵੱਟ ਕੇ ਚਲੇ ਜਾਣ। ਜਿਹੋ ਜਿਹੇ ਹਾਲਾਤ ਬਣ ਰਹੇ ਆ, ਜਿਹੜੀ ਸਿਆਸਤ ਹੈ ਉਹਦਾ ਕੋਈ ਨਜ਼ਰੀਆ ਨਹੀਂ ਬਦਲਿਆ। ਜਿਹੜੀ ਇੱਕ ਪਹਿਲੀ ਪੀੜ੍ਹੀ ਆ ਉਹਦੀ ਸਿਆਸਤ ਮੁੱਕਣ ਦਾ ਅਜੇ ਨਾਂ ਨਹੀਂ ਲੈ ਰਹੀ, ਉਹ ਉਸੇ ਤਰੀਕੇ ਨਾਲ ਚੱਲਣਾ ਚਾਹੁੰਦੇ ਨੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਨੂੰ ਆਉਣ ਵਾਲੇ 5-7 ਸਾਲਾਂ 'ਚ? ਬਹੁਤ ਬਿਲਕੁਲ ਤੁਸੀਂ ਠੀਕ ਹੈ, ਫਰੋਜ਼ਨ ਮਾਇੰਡ ਸੈੱਟ ਹੈ। ਹਾਲੇ ਵੀ 1970-80 ਦੇ ਦਹਾਕਿਆਂ ਵਾਲੀ ਜਿਹੜੀ ਸਿਆਸਤ ਆ ਉਹ ਚੱਲੀ ਜਾ ਰਹੀ ਹੈ, ਦੁਨੀਆ ਸਾਰੀ ਦੀ ਸਾਰੀ ਬਦਲ ਗਈ। ਔਰ ਉਸ ਸੂਬੇ 'ਚ ਇਹੋ ਜਿਹੀ ਸਿਆਸਤ ਹੈ ਜਿੱਥੇ ਸਭ ਤੋਂ ਜ਼ਿਆਦਾ ਲੋਕ NRIs ਨੇ, ਔਰ ਉਹਨਾਂ ਦਾ ਪ੍ਰਭਾਵ ਵੀ ਹੈ ਵੀ ਉੱਥੇ, ਉੱਥੋਂ ਦੀ ਸਿਆਸਤ ਵੀ ਦੱਸਦੇ ਆ ਵੀ ਲੋਕ ਵੀ ਉੱਥੇ ਕਿਵੇਂ ਸਿਆਸਤ ਹੁੰਦੀ ਹੈ। ਔਰ ਆਮ ਸਾਡੇ ਜਿਹੜੇ NRI ਭਾਈ ਭੈਣ ਆਉਂਦੇ ਨੇ ਇੱਥੇ ਆ ਕੇ ਗੱਲ ਕਰਦੇ, ਸਾਡੇ ਉੱਥੇ ਕਹਿਣਗੇ ਇੰਜ ਨਹੀਂ ਹੁੰਦਾ, ਸਾਡੇ ਇੰਜ ਹੁੰਦਾ ਉੱਥੇ, ਸਾਡੇ ਨਾਲ ਜਿਹੜਾ ਸਾਡਾ ਰੀਪ੍ਰਜੈਂਟੇਟਿਵ ਹੈ ਉਹਦੇ ਨਾਲ ਸਾਡਾ ਇੰਜ ਐਕਸੈਸ ਹੈ। ਚਲੋ ਹੁਣ ਜਿਹੜੀ ਇਹ ਸੀ, ਇਹਦੇ ਤੁਹਾਨੂੰ ਯਾਦ ਹੋਣਾ ਕਿ ਜਦੋਂ ਪੰਜਾਬ ਦਾ ਅੱਤਵਾਦ ਦਾ ਦੌਰ ਖਤਮ ਹੋਇਆ ਉਦੋਂ ਬਾਅਦ 'ਚੋਂ ਬਹੁਤ ਸਾਰੇ ਪੋਲੀਟੀਕਲ ਐਨਲਿਸਟ ਨੇ ਦੇਖਣਾ ਸ਼ੁਰੂ ਕਰਤਾ ਕਿ ਜੀ ਪੰਜਾਬ ਦੇ ਵਿੱਚ ਪੰਜਾਬੀ ਔਰ ਗੈਰ ਪੰਜਾਬੀ ਜਿਹੜੀ ਫ੍ਰਿਕਸ਼ਨ ਹੈ ਸ਼ਾਇਦ ਵਧੇ, ਅਤੇ ਸਪੈਸ਼ਲੀ ਜਿਹੜੀ ਸਾਡੀ ਜੋ ਬੋਂਬੇ ਜਾਂ ਮਹਾਰਾਸ਼ਟਰ 'ਚ ਹੋਇਆ ਜਿੱਥੇ ਪੂਰਬੀਆਂ ਨੂੰ ਜਾਂ ਜਿਹੜੇ ਸਾਡੇ ਇੱਧਰਲੇ ਨੇ ਬਿਹਾਰ ਦੇ ਉਹਨਾਂ ਦੇ ਉੱਤੇ ਬੈਕਲੈਸ਼ ਹੋਇਆ, ਈਵਨ ਆਂਧਰਾ ਪ੍ਰਦੇਸ਼ 'ਚ ਨੌਰਥ ਈਸਟ ਵਾਲਿਆਂ ਦੇ ਖਿਲਾਫ ਹੋਇਆ, ਵੀ ਪੰਜਾਬ 'ਚ ਵੀ ਸ਼ਾਇਦ ਇਹੋ ਜਿਹਾ ਹੋਵੇ। ਮੈਂ ਉਦੋਂ ਵੀ ਇੱਕ ਵਾਰੀ ਕਿਹਾ ਸੀ, ਮੈਂ ਕਿਹਾ ਜੀ ਪੰਜਾਬ ਦੇ ਵਿੱਚ ਇਹੋ ਜਿਹਾ ਕੁਛ ਹੋਣਾ ਨਹੀਂ, ਆਈ ਹੈਡ ਪ੍ਰੀਡਿਕਟਿਡ ਦੈਨ। ਮੈਂ ਕਿਹਾ ਜੀ ਜੋ ਹਾਲ ਹੈ ਤੁਸੀਂ, ਕਿਉਂਕਿ ਅਗੇਨ ਮੈਂ ਉੱਥੇ ਆਉਣਾ, ਜਦੋਂ ਐਗਰੀਕਲਚਰ ਸਾਡਾ ਮਰ ਗਿਆ, ਪ੍ਰਾਇਮਰੀ ਸੈਕਟਰ ਸਾਡਾ ਮਰ ਗਿਆ, ਸਾਡੀ ਜਿਹੜਾ ਪ੍ਰੋਡਕਸ਼ਨ ਦਾ ਸੈਂਟਰ ਜਿਹੜਾ ਸਾਡੇ ਸੈਂਟਰ ਨੇ, ਇੰਡਸਟਰੀ ਜਿਹੜੀ ਸਮਾਲ ਸਕੇਲ ਸੀਗੀ ਉਹ ਮਰ ਗਈ, ਇੱਥੇ ਆਊਗਾ ਕੌਣ? ਪਹਿਲਾਂ ਤਾਂ ਸਾਡਾ ਜਿਹੜਾ ਮਾਈਗ੍ਰੈਂਟ, ਉਦੋਂ ਹੀ ਜਿਹੜੀ ਸਾਡੀ ਸਿਆਸਤ ਹੈ ਉਦੋਂ ਹੀ ਇਹਨਾਂ ਦੇ ਕੰਨ ਖੜੇ ਹੋ ਜਾਣੇ ਚਾਹੀਦੇ ਸੀ ਜਦੋਂ ਸਾਡਾ ਮਾਈਗ੍ਰੈਂਟ ਲੇਬਰ ਇੱਥੋਂ ਜਾਣਾ ਸ਼ੁਰੂ ਹੋ ਗਿਆ। ਜਦੋਂ ਹੁਣ ਅੱਜ ਵੀ ਦੇਖੋ ਤੁਸੀਂ, ਸਾਡੇ ਵਾਲੇ ਤਾਂ ਬਾਹਰ ਜਾ ਹੀ ਜਾ ਰਿਹਾ, ਜਿਹੜਾ ਕਿਸਾਨ ਆ ਉਹਨੂੰ ਝੋਨਾ ਲਾਉਣ ਵਾਸਤੇ ਲੇਬਰ ਨਹੀਂ ਮਿਲਦੀ, ਪੰਜਾਬ 'ਚ ਨਹੀਂ ਆ ਕੇ ਰਾਜੀ ਜੇ ਇੱਥੇ ਤੱਕ। ਇਹ ਬਹੁਤ ਵੱਡਾ ਸੰਕੇਤ ਹੈ ਕਿ ਤੁਸੀਂ ਕਿੱਥੇ ਕੁ ਪਹੁੰਚ ਗਏ, ਕਿ ਲੋਕ ਕਿਸੇ ਟਾਈਮ 'ਤੇ ਇਹ ਡੈਸਟੀਨੇਸ਼ਨ ਸੀ ਇੰਡੀਆ ਦਾ ਲੇਬਰ ਵਾਸਤੇ, ਵੀ ਅਸੀਂ ਪੰਜਾਬ ਜਾਵਾਂਗੇ। ਉਹਨਾਂ ਦੀ ਉੱਥੇ ਮਾੜੀ ਹਾਲਤ ਸੀਗੀ, ਉਹ ਕਹਿੰਦੇ ਪੰਜਾਬ ਜਾਵਾਂਗੇ, 4 ਪੈਸੇ ਕਮਾਵਾਂਗੇ, ਆਪਣਾ ਘਰ ਵਾਪਸ ਝੌਂਪੜਾ ਠੀਕ ਕਰ ਲਾਂਗੇ ਅਤੇ ਇੱਥੇ ਆ ਕੇ ਫੇਰ ਕਰ ਲਾਂਗੇ। ਹੁਣ ਉਹਨਾਂ ਨੂੰ ਪੰਜਾਬ ਇੱਕ ਲੂਕਰੇਟਿਵ ਪ੍ਰੋਪੋਜੀਸ਼ਨ ਨਜ਼ਰ ਨਹੀਂ ਆ ਰਿਹਾ, ਸਾਡੇ ਨੇ ਤਾਂ ਫਿਰ ਜਾਣਾ ਹੀ ਸੀਗਾ ਜਿਹੜੇ ਇੱਥੇ ਰਹਿੰਦੇ ਨੇ। ਸੋ ਇਸ ਨੂੰ ਅਰੈਸਟ ਕਰਨਾ ਅਗੇਨ ਬਹੁਤ, ਵੀ ਜਿਵੇਂ ਕਿਸਾਨਾਂ ਦੀ ਖੁਦਕੁਸ਼ੀਆਂ ਨੇ, ਅਤੇ ਇਹ ਹੁਣ ਇਹ ਜਿਹੜਾ ਇਸ਼ੂ ਆ ਇਹ ਵੀ ਬਹੁਤ ਵਾਈਟਲ ਹੈ। ਹੁਣ ਕੱਲ੍ਹ ਨੂੰ ਬਿਲਕੁਲ ਇੱਕ ਪਾਸੇ ਤਾਂ ਅਸੀਂ ਇਹ ਕਹਿੰਦੇ ਹਾਂ ਜੀ ਫੌਜ 'ਚ ਸਾਡੇ ਹੁਣ ਜਿਹੜੀ ਪ੍ਰੈਜੈਂਸ ਹੈ, ਪਾਰਟੀਸਪੇਸ਼ਨ ਆ ਉਹ ਘੱਟ ਗਈ, ਫਿਰ ਸਾਡੇ ਅਫਸਰ ਨਹੀਂ, ਜਦੋਂ ਅਫਸਰ ਬਣਨ ਵਾਲੇ ਤਾਂ ਸਾਰੇ ਬਾਹਰ 'ਚ ਭੇਜਤੇ, ਉਹਨਾਂ ਨੂੰ ਤਾਂ ਧੜਾ ਧੜ ਬਾਹਰ ਭੇਜ ਰਹੇ, ਔਰ ਕੋਈ ਰੋਕਣ ਦਾ ਜਾਂ ਉਹਨੂੰ ਇੱਕ ਕਮਾਲ ਦੀ ਗੱਲ ਇਹ ਆ ਕਿ PAU ਤੁਹਾਡਾ ਇੱਕ ਬਹੁਤ ਵਧੀਆ ਸੈਂਟਰ ਸੀ ਐਗਰੀਕਲਚਰ ਦੇ ਵਿੱਚ, ਔਰ ਉਹਨੂੰ ਆਪਾਂ ਇਹ ਕਹਿ ਸਕਦੇ ਸੀ ਜਿਹੜਾ ਹੁਣ ਅੱਜ ਕੱਲ੍ਹ ਸੈਂਟਰ ਆਫ ਐਕਸੀਲੈਂਸ, ਉਹਦੀ ਬਣਨ ਦੀ ਉਹਦੀ ਕਪੈਸਿਟੀ ਸੀ, ਪੋਟੈਂਸ਼ੀਅਲ ਵੀ ਸੀ, ਔਰ ਉਹਦੇ 'ਚ ਟੈਲੈਂਟ ਵੀ ਸੀ, ਉਹ ਹੁਣ ਉਹ ਵੀ ਮਰਨ ਕਿਨਾਰੇ ਆ। ਤੁਹਾਡੇ ਪੰਜਾਬ ਦੇ ਵਿੱਚ ਇਸ ਵੇਲੇ ਇੱਕ ਵੀ ਜਿਹੜਾ ਹੈਗਾ ਸੈਂਟਰ ਆਫ ਐਕਸੀਲੈਂਸ ਨਹੀਂ ਹੈ, ਕਿ ਕਿਹਦੇ ਵਾਸਤੇ ਲੋਕ ਐਡਮਿਸ਼ਨ ਲੈਣ ਉਹ ਤੁਹਾਨੂੰ ਨਜ਼ਰ ਹੀ ਨਹੀਂ ਆਉਂਦਾ। ਕੋਈ ਕੋਰਸ ਜਿਹੜਾ ਹੈਗਾ ਤੁਸੀਂ IITs ਨੇ, IIMs ਨੇ, ਲਾਅ ਦੀਆਂ ਡਿਗਰੀਜ਼ ਨੇ ਫਲਾਨਾ ਦੇ, ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਜਿਹੜੀ ਹੈਗੀ ਆ ਇੱਕ ਇੰਸਟੀਟਿਊਸ਼ਨ ਨਹੀਂ ਜਿਹਦੇ ਵਿੱਚ ਲੋਕ ਇਹ ਕਹਿਣ ਵੀ ਉਹ ਭੱਜ ਕੇ ਆਉਣ ਇੱਥੇ, ਵੀ ਬਹੁਤ ਵੱਡਾ ਮੈਰਿਟ ਦਾ ਕੰਪੀਟੀਸ਼ਨ ਹੁੰਦਾ ਵੀ ਇੱਥੇ ਇਸ ਕੋਰਸ ਵਾਸਤੇ ਤਾਂ ਜੀ ਮਾਰ ਧਾੜ ਹੋ ਜਾਂਦੀ, ਇੱਕ ਵੀ ਹੈ ਨਹੀਂਗਾ। ਸੋ ਉਹ ਅਵੇਲੇਬਿਲਿਟੀ, ਉਹ ਓਪਰਚੁਨਿਟੀ ਉਹ ਹੈ ਨਹੀਂ ਕਿ ਨਾ ਤੁਹਾਡੇ ਕੋਲ ਤੁਹਾਡੀ ਇਕੋਨਮੀ ਆ, ਨਾ ਤੁਹਾਡਾ ਕੋਈ ਅੱਗੇ ਲੋਕ ਜਿਹੜਾ ਹੁਣ ਜਿਹੜਾ ਚੈਲੇਂਜ ਹੈ ਜਿਹੜਾ ਟੈਕਨੋਲੋਜੀ ਸਾਨੂੰ ਦੇ ਰਹੀ ਹੈ ਉਹ ਇਹ ਹੈ ਕਿ ਜਿਹੜੀ ਜਿਹੜਾ ਸਰਮਾਏ ਦੀ ਜਿਹੜੀ ਗਲੋਬਲਾਈਜੇਸ਼ਨ ਦੇ ਉੱਤੇ ਕੰਟਰੋਲ ਆ ਉਹਨੂੰ ਨੌਲੇਜ ਨੇ ਤੋੜਨਾ, ਔਰ ਨੌਲੇਜ ਨੂੰ ਜਨਰੇਟ, ਕਈ ਵਾਰੀ ਕਹਿੰਦੇ ਤੁਸੀਂ ਤਾਂ ਵਰਲਡ ਲੀਡਰਸ ਬਣੋਗੇ ਜੇ ਤੁਸੀਂ ਨੌਲੇਜ ਜਨਰੇਟ ਕਰਨ ਲੱਗੋਗੇ। ਪੰਜਾਬ 'ਚ ਇੱਕ ਵੀ ਇਹੋ ਜਿਹਾ ਇੰਸਟੀਟਿਊਸ਼ਨ ਨਹੀਂ ਜਿਹੜਾ ਨੌਲੇਜ ਜਨਰੇਟ ਕਰਦਾ ਹੋਵੇ, ਔਰ ਜੇ ਉਹ ਕੋਈ ਇਹੋ ਜਿਹਾ ਇੱਕ ਵੀ ਇੰਸਟੀਟਿਊਸ਼ਨ ਸਾਡਾ ਬਣ ਜਾਏ ਨੌਲੇਜ ਜਨਰੇਟ ਕਰਨ ਵਾਲਾ, ਔਰ ਉਹਦੇ ਨਾਲ ਸਾਡੇ ਇਹ ਜਿਹੜੇ ਯੂਥ ਹੈ ਜਿਹੜਾ ਬਾਹਰ ਜਾ ਰਿਹਾ ਡਿਸਇਲੂਜਨ ਹੋ ਕੇ, ਉਹ ਵਾਪਸ ਆਜੂਗਾ ਬਿਲਕੁਲ। ਜਿਹੜਾ ਯੂਥ ਹੈ ਜੀ, ਜਿਹੜਾ ਤਾਂ ਸਾਡਾ ਟੈਲੈਂਟਡ ਆ ਜਾਂ ਜਿਹੜਾ ਜਿਹਦੇ 'ਚ ਕਪੈਸਿਟੀ ਪੋਟੈਂਸ਼ੀਅਲ ਸਾਰਾ ਹੈਗਾ, ਉਹ ਤਾਂ ਚਲਾ ਜਾਏਗਾ ਬਾਹਰ।
आउट ऑफ पंजाब है चाहे हिंदुस्तान किसी पास चला गया या विदेशों चला गया रेंद खून जी है जी सा नशे से लाती सो फिर कई जड़िया है फैमिली लैवल सोशोलॉजिकल आनिया शुरू हो गई हूँ मैं पिछले देखे जी ईवन जो स्पर्म काउंट है वह भी घटना शुरू हो गया बिल्कुल डाइवोर्स रेशो बहुत हाई जी चलेगी नशे की वजह कर जो कैप्टन साहब की पहली टर्म से इदू पहली बारी जी उदों उन्होंने प्राइवेट यूनिवर्सिटी जी जी सब तो पहला जलंधर जी की उदों थोड़ा जहा विरोध बीर दविंदर सिंह होर ने किया पर मामला ठप हो गया इस वेले खुंबा वांगू उग पईआं पूरे पंजाब दे विच दो कद बिल्डिंगां जिहड़ियां जी उह खड़ियां हो गईआं सरवाइव कर सकणगीआं जी तुहानूं लगदा ना खत्म करनी हो जाएगी खत्म इन्हें भी वारी शुरू हो जाऊगी जिस तरह तुम आ कलोनिया देखते हो अपनी रेजिडेंशियल जिन्हें लोगों ने पैसे लाते जो खड़िया ने उन्होंने उजाड़ ने बिया वार ने जो आई थिंक कई बार तो यह कहते लोग उन्होंने तो भूत बसेरे हो गए ओह जी कुछ यह जो कैंपसिज ने होने मैं तो नहीं लगता किसी कैंपस पंजाब का कोई होना जरा कहे भी साड़ी 100% ऐतकी एडमिशन हुई है एक भी होना नहीं एक दो कह लो बट जो मेजर ने कोई भी नहीं है साड़िया जो पुरानी यूनिवर्सिटीज ने जो स्टेट रन ने मैंने लगता उन्होंने कोर्सिज भी नहीं पूरे हो रहे मेरा अपना जो डिपार्टमेंट से जर्नलिज्म का मैं देखा जी और भी नहीं जा रहे लोग स्कोप नहीं ना रहा पंदेर साहब जेडे चैनल सीगे वो उन्होंने उत्ते कब्जा हो गया सियासतदाना का उन्होंने वो चलन नहीं दिते साडे बच्चे बच्चियां जेडे नवी जनरेशन आनी सी जी तकरीबन खुडे लाइन लग भी जो सू मिलनी नहीं नौकरी नहीं जाना कि मैं लास्ट थोड़े तो फिर उत्थे जिहड़ा जी लड़ना चाहुंदा जिहड़ी एयरपोर्ट है वो उत्ते वाइंड अप तुसीं काइंडली इहनूं करन की कोशिश करनी जिन्ना क्विक हो सके कि जिहड़ा सियासी प्रभाव तुसीं किहो जिहा देखदे हो किहो जिहा सियासी प्रभाव पऊगा ये सारी रिपोर्ट सामने आ जाण तों बाद देखो जिस तरह आप गल की गल तो वोटां दी है जे किसी सियासी धिर नूं इह लग गया इहदे च वोट बनदी है उहनूं तां करनगे एक्सप्लॉयट पर जो मैनू नज़र आ रहा यह ज़्यादा जिहड़ा हैगा पब्लिक गुस्सा जिहड़ा है उहदे विच उहनूं आर्टिकुलेट करन दे विच शायद उधर नूं जाऊगी तो इहनूं रिपोर्ट नूं यूज़ करके एक विधानसभा का सैशन शायद सैबोटाज हो जाए तो मेरे हिसाब के नाल इहनूं ना तो किसी ने डिस्कस करना सो ये एक विस्पर कैंपेन के रह रूजूगी मेरे हिसाब से तो यह लगती है पर जे इस तो वी हैव ये तो डिविएशन होंगी है साड़ी सियासत ये तो वाकई डिबेट करती है वो बहुत वेलकम स्टैप होगा और जोड़ा है सिट्टे बहुत पॉजिटिव निकलेंगे यह सियासत को समझ लेना चाहिए साहब जे मान लो ये चो कुछ भी नहीं निकलता जिमें लोग चुप कर गए यद कुछ आंसर नहीं मिलता तुहानूं लगदा कि फिर वो भविख दे विच दुबारा फिर अजिहियां घटनावां जिहड़ियां ने उहनां नूं इह प्रवोक करनगे जी यह इंसीडेंट ना हो बट जी ये गल है भी जो तुम अपने इतिहास चो कोई सबक सीख के उन्हों अपना कोई करैक्टिव मेजर नहीं लेंगे फिर वह रिपीट होने के चांस मैं थोड़ा यही कहा कि अतवाद के दौरान भी यह इंसीडेंट होए उदों एक फ्लेयरअप कम्यूनल फ्लेयरअप होतकी फ्लेयरअप नहीं होया क्योंकि ये आस पास जो पेरीफरी के उत्ते होर इशूज डोमीनेंट इशूज ने जी सर्वाइवल के जे कल सर्वाइवल जे इशूज ने थोड़े जे एड्रैस हो गए तो फिर भड़क उठे बहुत मेहरबानी पंदेर साहब तुम आए थानू अर्ली मॉर्निंग असी जी तकलीफ दी पर थोड़े आने का भरपूर लाहा जरा जी वह मैं भी लिया और दर्शकों ने भी जरूर लिया बहुत मेहरबानी जी सरबजीत पंदेर जी जेडे कि सीनियर जर्नलिस्ट ने और फायर लाइन के उन्होंने वालों दिते हुए जवाब जड़े ने उम्मीद है तुम उन्हों तो सैटिस्फाइड होए होवोगे मैं एक मैसेज जरा जिन्हें भी साढ़े दर्शक ने उन्होंने जरूर दिया कि इन्ना चेता कमजोर ना रखो इन्ना जरा जी वो शॉर्ट मैमरी ना रखो कि थानू व्डिया घटनावां जिहड़ियां ने ओह भुल भुलाई जाण ते उहनां दे उत्ते गल करनी जिहड़ी है जी ओह तुसीं छड्ड दिओ इहनूं जिहड़ा जी चेते दे विच जरूर रखणा की कुछ जिहड़ा वापरिया तां कि इह जिहड़ा आया गया ना हो जावे जिहड़ी कमिशन दी रिपोर्ट आई है मेरी तुहाडी मुलाकात अगले हफ्ते एक वारी फिर एक होर शख्सियत दे नाल होगी तद तक लई इजाजत दिओ जी धन्नवाद सति श्री अकाल